अस्सलाम वालेकुम नाज़रीन, टी टाइम में खुश आमदीद। और यार मैं पिछले थे मैं क्या सी कि मैं तुम्हें एक आवाज़ सुना रहा, दसना कि सिंगर की आवाज़ है, तो मैं सुनाई भी सी। तो बहुत सारे लोगों ने की उन्होंने कहते क्या सर आई, क्या सर आई, यानी कि हिसाब लाया। एक ने कहा जी जवेद अख्तर साहब ने 5,000 रुपया सेंड कर दो। जवेद अख्तर साहब नहीं, लैरिक्स शायर ने कहना जवेद अख्तर साहब ने 5,000 रुपये दो कि यकीन आ। ठीक है जी, कई ने कहा कि मतलब रफ़ी साहब ने, कई ने कहा रफ़ी साहब का बेटा, कई ने कहा मुकेश, कई ने कहा नितिन मुकेश, कई ने कहा नौशाद साहब, मतलब बहुत लोगों ने बहुत हिसाब लाए। लेकिन एक मोहिन अख्तर साहब, लेकिन एक बंद ने, कई ने मेरा भी कह तिना चाहने कि ताड़ी अपनी है, लेकिन किसी ने सही नहीं दसिया पाएन। हाँ जी, पाएन वो जी आवाज़ से ना उसी मुकेश साहब की, मुकेश साहब, मुकेश साहब का इंटरव्यू बहुत घट आ, लेकिन इन्नी अच्छी उर्दू, इन्ना अच्छा ग्राम, जो कह रहे कि मेरे जो अबू थे, यानी मेरे जो फादर थे, वो खुद थे कि भाई ये किस तरफ चला गया इसको, तो ये तो इंज लगता खान साहब मेरी असन गल कर रहे, क्योंकि उन्होंने भी ग्राम च वास नितिन मुकेश क्या मैं आहो। अच्छा जी, अगले एक मिनट तुम पढ़ो उत्ते बार जड़े साथ जी, आप स्टार्ट पर भी गाना सुनाया करें और एंड पर भी सुना दिया करें। लव यू उस्ताद जी फ्रॉम हाफिज मोहम्मद जुल्कारनैन, जुल्कारनैन हैदर्स एंड मोहम्मद हुसैन हैदर विद फैमिली, थैंक यू परी पैकर। कुछ लोग कहते हैं यार तुसी गाना ना सुनाया करो, तुसी गाना गाँव ना तो असं अगे कर दें। हूँ कुछ कह रहे हैं स्टार्ट से भी सुनाया करो, एंड से भी सुनाया करो, मैं इस तो मैं किसी चोज सुना देना, किसी नहीं सुना, ठीक है ना। इस तो लो जी अगो आसम खान साहब कह रहे हैं फैसल भाई माजरत के साथ एक अर्ज ये करनी है कि अल्लाह ताला आपके वालिद साहब को करवट करवट जन्नत नसीब फरमाए, आमीन सुम्मा आमीन। इनको अगर आप याद करते हैं तो किसी अच्छे हवाल से याद किया करें, क्योंकि इनके अच्छे अमाल ही इनकी बख्शिश का जरिया बनेंगे। एक बार फिर माजरत, मैं आपका बहुत बड़ा फैन हूँ, ऐ मैं तेन गल करता ना अक्सर, थैंक यू, ठीक है ना। के लो जी बस एक लैन बसक लैन, जानी भाई आहिस्ता आहिस्ता दिल चढ़ता जा रहा है, मेहरबानी करो लेक्चर के लिए लहदा प्रोग्राम बना लो, टी टाइम तबाह ना करो, दूजा गंदियां गल्लां तो परहेज करो। ऐ तुहाडी गल बिल्कुल अच्छी है, गंदियां गल्लां तो परहेज चाहिए, लेकिन यह जो कह रहे ना ऐसा ऐसा दिल चढ़ता जा रहा है, यह उन्होंने लोगों का चढ़ता जेडे इन सिर्फ एक प्रोग्राम से कॉमेडी समझ के देखते हैं, सही जेडे इन अपना बहुत सारे कमेंट्स जेडे जेडे एक बैठक समझते हैं कि ये कुछ भी हो सकता, वो साढ़े नाल ने जे सिर्फ ये देखते हैं कि जिन्होंने फन देखना कॉमेडी वास्ते देखना, तो वह उन्होंने यह प्रॉब्लम हो सकती है, यानी जो कुछ फैमिलीज़ ने कुछ फैनस भी ने, यानी फैमिली मैंबर भी ने फैनस भी ने, यह भाएं फैनस से, ठीक है ना, क्योंकि फैमिली मैंबर जो ना फैमिली के किस टाइम बंदा सीरीयस भी बैठा हों, तो बंदा पुछता अब्बा जी खैर है की गल यार, बस जरा लेना देना थोड़ा जहाँ काम है बड़ा, ये भी फैमिली है, तो फैन जड़े ने कहते हैं कि भैन वो ता सारा कुछ लैदा वा, लेकिन सानू तुसी एज ए आर्टिस्ट वो हसाओ, वो इस तो प्रॉब्लम होंगी है, तो असं पूरी कोशिश करांगे। स्टे विद दारे अरकम, अस्सलाम वालेकुम भाई सजाद भाई, रियली लव यू ऑल, आप देख ले मैं हमेशा कहता हूँ कि मेरा कमेंट पढ़ दे, आप नहीं पढ़ते, ऐसा कोई दिन गया ही नहीं शुरू से अब तक के कोई शो मिस किया हो, डिनर मेरा हमेशा आपके शो के साथ होता है, और अब्बास इज माय फेवरेट पर्सन इज योर शो, व्हाट अ लवली बॉय, उसको मौका दे बोलने का सजाद भाई। नहीं ये एडी ऊंची कमेंट कीता उन्हें, शुक्र है भाई जाना, वो हुन मैं आ गई आ गई आ की है धर्मिंदर, धर्मिंदर सिंह, धर्मिंदर टी ए एम आई एन डी ई आर, धर्मिंदर सिंह, धर्मिंदर ने एक मिनट फ्री साबरी साहब मैं थोड़ी गल कट रहा उस्ताद जी मैं भी नहीं तुहानू दस सकता कि मेरा तुहाडे नाल कितना वधिया रिलेशनशिप बनिया होया, कोरिया दे विच सवेर हुंदी आ मैं काम ते जांदा, सब तो पहले हैडफोन ला के तुहाडा शो ला के एक घंटा तुहाडा शो देखदा, पूरा दिन इंज निकलदा वा के जिवें
मन के चलो बॉडी की बैटरी 100% चार्ज हो गई, बल्कि इको शो रिपीट करके सुनता रहना, तो सिलसिला यह सिलसिला कभी खत्म ना करो। बाकी लव यू उस्ताद जी, फरीद साबरी सर, फैसल रामे सर, दानिश बास एंड ऑल टीम। बड़ी गल है राणा साका साहब कह रहे लव यू सजाद भाई, यार आप फिर मेरे लंगोटिए हो, आप फिर मेरे लंगोटिए हो, लंगोटिए हो ख्याल ख्याली तौर पर। फन नहीं हो बाकियों की तरह, फैन नहीं हो बाकियों की तरह, शो देखता और दुआओं में याद रखता, फैन छोटे वर्ड है, जानी के लिए फैन का वर्ड छोटा है। उन्हें कहा तू मेरा लंगोटियां वा, ख्याली तौर पर मैं सोचता तू मेरा लंगोटियां वा, लव यू यार, थैंक यू राणा साहब, राणा साकब। अच्छा जी, देसी सिलाई टिप्स, देसी सिलाई टिप्स बड़े असल भाईजान। मेरी दो बेटियां आपका शो शौक से देखती हैं भाई, एक मास्टर कर रही है, दूसरी यार फर्स्ट ईयर में है, ठीक से पंजाबी बोलती तो नहीं है, लेकिन आप सब की जबरदस्त बातों को बहुत खूब इंजॉय करती हैं, बहुत हंसती हैं, लेकिन इनकी तरफ से बहुत सारा सलाम आपको, जानी टीम को, फैसल भाई को, उनकी फेवरेट है, फैसल भाई उनके फेवरेट है, अल्लाह पाक सबको हमेशा को, थैंक यू वेरी मच देसी सिलाई टिप्स। और हमारी दोनों जो बेटियां हैं मेरी, उनको वो बहने मेरी, बेटियां मेरी खुश रहे। और ऐ मैनू नहीं समझ आ रही कि यार पंजाबी क्यों नहीं बोलते, यार पंजाबी फखर होना चाहिए साडा, किसी पंजाब के बंदे को खास कुछ नहीं ना, कुड़ियां नूं हुंदी थोड़ी जी प्रॉब्लम, कुड़ियां जदों कितें अच्छे स्टेटस से खलोती है ना, पंजाब नो आई आई डोंट पंजाबी की आँदी सारी होंगी उन्होंने सारी बे नखत्याम तरिया ए टैप सारा आंदा हुंदा, तेरा बेड़ा गर्क तेरा घर, जदों असल च जदों जिहड़े भैण भरा आउंदे ने ना, भैण भरा अक्सर भरावण आदत हुंदी है भैणां नूं छेड़ना, तंग करन दी, छेड़ा करना, छेड़ना, जदों उह भैणां नूं भरा भरा भैणां नूं छेड़दे ने ना कोई चीज़ जां कोई एवें कोई कोई चीज़ खजाती, ਉਦੋਂ ਫਿਰ ਉਹ ਵੇਖ ਲੈਣ ਦੀ ਅੰਮੀ ਓਏ ਇਹਦੀਆਂ ਮੈਂ ਲੱਤਾਂ ਤੋੜ ਦੇਣ ਵਪਾਰ, ਉਦੋਂ ਫਿਰ ਨਹੀਂ ਫਿਰ ਉਰਦੂ ਸ਼ੁਰੂ ਹੋ ਗਈ, ਉਦੋਂ ਠਾ ਲਾ ਲਾ ਤੇ ਉਸ ਤੋਂ ਬਾਅਦ ਥੱਲੇ ਹੋ ਕੇ ਜਦੋਂ ਕਾਲਜ ਜਾਣਾ ਜਾਂ ਕਹੀਂ ਫੰਕਸ਼ਨ ਮੈਂ ਜਾਣਾ, ਵਾਪਿਸ ਕਹਿਣਾ ਆਹ ਕੁੜੀ ਮਾਸ਼ਾ ਅੱਲਾ ਅੱਛਾ ਅੱਛਾ ਪੁੱਤ ਪੰਜਾਬੀ ਸਮਝ ਆਉਂਦੀ, ਬਸ ਲਿਟਲ ਲਿਟਲ ਥੋੜ੍ਹੀ ਥੋੜ੍ਹੀ ਇਹ ਥੋੜ੍ਹੀ ਥੋੜ੍ਹੀ ਆਤੀ ਹੈ ਬਸ, ਸਹੀ ਗੱਲ, ਐਸੇ ਐਸੇ ਸੋਹਣੇ ਆਹੋ ਹੁਣ ਮੇਰੇ ਚਾਚੂ ਨਾ ਭੈਣ ਭਰਾ ਦਾ ਵੀ ਕੀ ਯਾਰ ਛੋਟੇ ਹੁੰਦੇ ਆ ਨਾ ਜਦੋਂ ਮਤਲਬ ਹਾਣਦੇ ਹੁੰਦੇ ਨੇ, ਕੀ ਮਜ਼ਾ ਆਉਂਦਾ ਭੈਣਾਂ ਨੂੰ ਤੰਗ ਕਰਨ ਦਾ, ਖਾਸ ਤੌਰ ਤੇ ਛੋਟੇ ਭਰਾਵਾਂ ਨੂੰ ਪੁੱਠੇ ਨਾ ਪਾਣੇ, ਪੁੱਠੇ ਨਾ ਪਾਣੇ, ਉਹਨੂੰ ਜਾਣ ਕੇ ਛੇੜਨਾ, ਉਹਦੀ ਚੀਜ਼ ਗੈਪ ਕਰਕੇ ਇਦਾਂ ਕਰਦੇ ਰਹਿਣਾ, ਸਤਾਉਣਾ ਉਹਨਾਂ ਨੂੰ, ਉਫ ਯਾਰ ਕਿਆ ਖੂਬਸੂਰਤ ਰਿਸ਼ਤਾ। ਪੰਜਾਬੀ ਬੋਲਣੀ ਚਾਹੀਦੀ ਮੇਰੇ ਚਾਚੂ ਨਾ ਜਨੂਬੀ ਕੋਰੀਆ ਚ। ਅੱਛਾ ਮੈਂ ਉਹਨੂੰ ਅੱਬੂ ਅੱਬੂ ਮੈਸੇਜ ਸੁਣ ਕੇ ਅੱਬੂ ਸਾਈਡ ਤੇ ਕਰਕੇ ਉਹਨੇ ਚਾਚੂ ਪਾ ਲਿਆ, ਉਹ ਉਹਨਾਂ ਦੇ ਬੱਚੇ ਉੱਥੇ ਕੋਰੀਆ ਵਿੱਚ ਮਾਸ਼ਾਅੱਲਾ ਪੰਜਾਬੀ, ਕੋਰੀਆ ਕਿੱਥੇ ਕਰਕੇ, ਕੋਰੀਆ ਕਰਾ ਲਿਆ, ਕੋਰੀਆ ਸ਼ਮੀ ਪਾਣਾ ਵਾਲੇ ਦੀ ਬੈਕ ਸਾਈਡ। ਦਾਜੀ ਪੰਜਾਬੀ ਤੁਸੀਂ, ਅਸੀਂ ਸਹੀ ਬੋਲਦੇ ਹਾਂ ਪੰਜਾਬੀ, ਆਪਾਂ ਸਹੀ ਬੋਲਦੇ ਹਾਂ ਪੰਜਾਬੀ, ਯਾਰ ਦੇਖੋ ਮਾਦਰੀ ਜ਼ਬਾਨ ਆਪਣੀ, ਸਾਡੀ ਮਾਂ ਬੋਲੀ ਆ, ਪਤਾ ਨਹੀਂ ਮੈਨੂੰ ਸਮਝ ਨਹੀਂ ਆਉਂਦੀ ਕਿਉਂ ਲੋਕੀ ਇਹਨੂੰ ਡੀਗ੍ਰੇਡ ਸਮਝਦੇ ਨੇ ਆਪਣੇ ਬੱਚਿਆਂ ਨੂੰ ਸਿਖਾਉਣਾ ਜਾਂ ਕਿਸੇ ਨੂੰ ਸਿਖਾਉਣਾ, ਮੇਰੀ ਸਮਝੋ ਬਾਹਰ ਆ, ਸਾਡੀ ਕੌਮੀ ਜ਼ਬਾਨ ਸਾਡੀ ਉਰਦੂ ਏ, ਨਹੀਂ ਕੌਮ ਤੇਰੀ ਕੌਮੀ ਹੈ ਲੇਕਿਨ ਤੇਰੀ ਨਸਲੀ ਜ਼ਬਾਨ ਤਾਂ ਪੰਜਾਬੀ ਹੈ ਨਾ। ਅੱਛਾ ਉਸਤਾਦੀ ਜਿਹੜੀ ਤੁਸੀਂ ਮੇਰਾ ਸਵਾਲ ਕੀਤਾ ਕਿ ਪੰਜਾਬੀ ਅਸੀਂ ਸਹੀ ਬੋਲਦੇ, ਤੁਸੀਂ ਅਸੀਂ ਸਹੀ ਬੋਲਦੇ, ਪੰਜਾਬੀ ਸਾਰੇ ਸਹੀ ਬੋਲਦੇ ਨੇ, ਉਹ ਐਕਸੈਂਟ ਥੋੜ੍ਹਾ ਬਹੁਤ ਚੇਂਜ, ਅਸੀਂ ਜ਼ਰਾ ਥੋੜ੍ਹਾ ਮਿਕਸ ਕਰ ਲਿਆ, ਹੁਣ ਇੰਡੀਆ ਜਿਹੜਾ ਚੜ੍ਹਦੇ ਪੰਜਾਬ ਦੀ ਪੰਜਾਬੀ ਆ, ਉਹਨਾਂ ਨੇ ਹਾਲੇ ਤੱਕ ਉਹ ਨਹੀਂ ਸਹੀ ਸਮਝਦੇ ਉਰਦੂ ਹਿੰਦੀ ਨੂੰ, ਉਹ ਯੂਜ਼ਿੰਗ ਵਾਸਤੇ ਯੂਜ਼ ਕਰਦੇ ਨੇ ਕਿ ਯਾਰ ਠੀਕ ਆ, ਲੇਕਿਨ ਉਹ ਦੋ ਜ਼ਬਾਨਾਂ ਉਹਨਾਂ ਦੀਆਂ ਅੱਛੀਆਂ, ਇੱਕ ਇੰਗਲਿਸ਼ ਅਤੇ ਪੰਜਾਬੀ। ਸਾਡੇ ਜਿਹੜੇ ਸਰਦਾਰ ਭਰਾ ਨੇ ਸਿੱਖ ਭਰਾ, ਹੁਣ ਉੱਧਰ ਦੇ ਪੰਜਾਬ ਨੇ ਹਾਲੇ ਤੱਕ ਪੰਜਾਬੀ ਪੂਰੀ ਸਾਂਭ ਕੇ ਰੱਖੀ ਹੈ, ਉਹ ਲਫ਼ਜ਼ ਜਿਹੜੇ ਨੇ ਨਾ ਉਹ ਵੀ ਉਹ ਮਤਲਬ ਉਸੇ ਦੇ ਬੋਲਦੇ ਨੇ, ਅਸੀਂ ਵਿੱਚ ਕਿੰਨਾ ਕੁਛ ਮਾਡਰਨ ਕਰ, ਹਾਂ ਹੁਣ ਦੇਖਦੇ ਕਿੰਨਾ ਕੁਛ, ਕਿੰਨਾ ਬੜਾ ਹੈਨਾ, ਕਿੰਨਾ ਕੁਝ ਵੀ ਕਹਿੰਦੇ, ਕਿੰਨਾ ਕੁਝ ਕੁਛ ਕਹਿੰਦੇ, ਕਿੰਨਾ ਕੁਝ ਕੋ ਕਿੰਨਾ ਕਿੰਨਾ ਬੜਾ ਮਿਕਸ ਕਰ ਲਿਆ ਕੁਛ, ਕਾਫੀ ਕਾਫੀ ਤੇ ਉਹ ਨਾ, ਲੇਕਿਨ ਉਹ ਹਾਲੇ ਤੱਕ 90% ਲਫ਼ਜ਼ ਅਸੀਂ ਵਿੱਚ ਉਰਦੂ ਮਿਕਸ ਕਰ ਲਈ, ਇੰਗਲਿਸ਼ ਉਰਦੂ ਆ ਮਿਕਸ ਮਿਕਸ, ਹੁਣ ਅਸੀਂ ਅਸੀਂ ਵਿੱਚ ਉਰਦੂ ਵਾਲ ਲਈ ਆ, ਅਸੀਂ ਮਿਕਸ ਕਰ ਲਈ ਆ, ਸ਼ੁੱਧ ਅਕਸ਼ਰ ਬੋਲਦੇ, ਹਾਂ ਉਹ ਹਾਲੇ ਤੱਕ ਬੋਲਦੇ ਮੰਗਲ ਪੰਜਾਬੀ, ਔਰ ਉਹ ਬੜੀ ਉਹ ਆਪਣੇ ਆਪ ਨੂੰ ਫਖਰ ਫੀਲ ਕਰਦੇ ਆਪਣੇ ਬੱਚਿਆਂ ਨੂੰ ਪੰਜਾਬੀ ਸਿਖਾ ਕੇ, ਸਾਨੂੰ ਵੀ ਉਹੀ ਕਰਨਾ ਚਾਹੀਦਾ। ਤੁਹਾਡੇ ਹਿਸਾਬ ਨਾਲ ਪਾਕਿਸਤਾਨ 'ਚ ਕਿਹੜਾ ਸੂਬਾ ਜਿੱਥੇ ਪੰਜਾਬੀ ਉਹਨਾਂ ਦੇ ਐਕਸੈਂਟ ਨਾਲ ਸਾਡੀ ਮਿਲਦੀ ਹੈ? ਫੈਸਲਾਬਾਦ, ਫੈਸਲਾਬਾਦ 'ਚ ਨੈਚੁਰਲ, ਫੈਸਲਾਬਾਦ 'ਚ ਤਿੰਨ ਚਾਰ, ਗੁਲਾਮਾਬਾਦ ਜਿਹੜੀ ਆ ਉਹ ਲੁਧਿਆਣਾ ਟੈਪ ਉੱਧਰ, ਅੱਛਾ ਹੋਇਆ ਪਤਾ ਕੀ ਆ, ਹੁਣ ਉੱਧਰੋਂ ਦੁਆਬਾ ਵਾ, ਦੁਆਬੇ ਦੀ ਪੰਜਾਬੀ ਹੋਰ ਤਰ੍ਹਾਂ ਦੀ ਆ, ਫਲਾਣੇ ਦੀ ਹੋਰ ਤਰ੍ਹਾਂ ਦੀ, ਉਹ ਇੱਥੇ ਲੋਕ ਆਏ ਉੱਧਰੋਂ ਗਏ ਉੱਥੇ ਆਏ, ਹੁਣ ਫੈਸਲਾਬਾਦ 'ਚ ਵੀ ਆ ਕਿਤੇ ਹੋਰ ਵੀ ਆ, ਉਹ ਜਿੱਥੇ ਉਹ ਲੋਕ ਰਹਿੰਦੇ ਨੇ ਉਹਨਾਂ ਦਾ ਇਲਾਕਾ ਬਣ ਗਿਆ, ਹੁਣ ਗੁਲਾਮਾਬਾਦ ਦੀ ਬੋਲੀ ਟੋਟਲ ਚੇਂਜ ਆ, ਬੰਦਾ ਬੋਲੇਗਾ ਤੂੰ ਕਹੇਗਾ ਗੁਲਾਮਾਬਾਦ ਦਾ, ਝੁੱਗੀ ਦੀ ਬੋਲੀ ਲੈਦਾ
ਠੀਕ ਹੈ ਨਾ, ਐਕਸੈਂਟ ਲੈ ਲਾ ਇਸ ਤਰ੍ਹਾਂ ਨਾ, ਥੋੜੇ ਥੋੜੇ ਐਕਸੈਂਟ ਉਹ ਉੱਧਰ ਵੀ ਚੇਂਜ ਆ। ਪੰਜ ਸੱਤ ਦਸ ਕਿਲੋਮੀਟਰ ਤੋਂ ਬਾਅਦ ਭਾਵੇਂ 5% ਫਰਕ ਪਵੇ, ਐਕਸੈਂਟ 'ਚ ਫਰਕ ਜ਼ਰੂਰ ਪੈਂਦਾ। ਹਾਂਜੀ, ਜਿਵੇਂ ਹੁਣ ਸਿਆਲਕੋਟ ਸ਼ਕਰਗੜ੍ਹ ਦੀ ਪੰਜਾਬੀ ਜਿਹੜੀ ਆ ਉਹ ਗੱਲ ਕਰਦੇ ਨੇ ਵੀ ਕੀ ਗੱਲ ਹੈ, ਕਿੱਥੇ ਗਿਆ ਤੇ ਕਾਹਦੇ ਤੂੰ ਟੈਨਸ਼ਨ ਲਈ ਜਾਣਾ, ਕੀ ਗੱਲ ਹੋਈ, ਪਰੇਸ਼ਾਨ ਬੈਠਾ ਤੇ ਨਾਲ ਲੱਗ ਕਹਿੰਦਾ ਯਾਰ ਕੀ ਗੱਲ ਮਲਿਕ ਸਾਹਿਬ, ਚਲੋ ਉਹ ਚਲ ਛੱਡ ਪਰਾਂ ਯਾਰ ਦਫਾ ਮਾਰ। ਉਹਨੇ ਉਹ ਘੁੱਗੀ ਭਾਜੀ ਨੇ ਜਿਹੜੀਆਂ ਮੈਨੂੰ ਸੁਣਾਈਆਂ ਸੀ ਨਾ, ਉਹਨਾਂ ਨੇ ਇੱਕ ਮੈਨੂੰ ਬਹੁਤ ਮਦਦ ਹੈ ਨਾ, ਜਦੋਂ ਮੈਂ ਜੂ ਕਹਿਣਾ ਵਾ ਹੈ ਕਾਕਾ ਤੂੰ ਨਹੀਂ ਮੰਨਦੇ, ਜਦੋਂ ਮੈਂ ਕਹਿੰਨੇ ਆ ਇੰਜ ਟੈਪ ਦੀ ਨਾ ਇਹ ਸਟਾਈਲ ਹੁੰਦਾ ਸੀ। ਆਹ ਸਾਡੀ ਪੰਜਾਬੀ ਦੀ ਖੂਬਸੂਰਤੀ ਹੈ ਕਿ ਲਾਹੌਰੀਆਂ ਨੇ ਖੂਬਸੂਰਤ ਇਹ ਬਣਾ ਦਿੱਤੀ, ਜਿੰਨੇ ਜਿੰਨੇ ਐਕਟਰ ਨੇ ਸਾਡੇ ਜਿੰਨੇ ਇੰਡੀਅਨ ਚੜ੍ਹਦੇ ਪੰਜਾਬ ਦੇ ਐਕਟਰ ਨੇ ਇਹਨਾਂ ਸਾਰਿਆਂ ਦੀ ਟੋਨ ਟੈਂਪੋ ਲੈਦਾ ਲੈਦਾ ਵਾ, ਤੂੰ ਦੇਖੀ ਲੈਦਾ ਲੈਦਾ। ਇੱਕ ਉਹ ਭਾਈ ਹੈ ਉਹ ਜਿਹੜੇ ਨੇ ਉਹ ਜਿਹੜੇ ਕਹਿੰਦੇ ਆ ਤੇ ਇਹਨਾਂ ਨੂੰ ਕਹਿੰਦਾ ਵੇਖੀ ਇਹਨਾਂ ਨੂੰ ਉੱਥੇ ਕੀ ਪੈਂਦਾ, ਸਲਾਮੀਆਂ ਨੂੰ ਸਲਾਮੀਆਂ ਪੈਂਦੀਆਂ, ਕਹਿੰਦਾ ਉਹ ਸਲਾਮੀਆਂ ਨੀ ਪੈਣੀਆਂ ਉੱਥੇ, ਨੀਲ ਪੈਣਗੇ ਨੀਲ, ਉਹ ਜਿਹੜੇ ਨੀ ਉਹ ਜਿਹੜੇ ਉਹ ਆਰਟਿਸਟ ਬੜੇ ਅੱਛੇ ਨੇ। ਜੀ ਫਿਰ ਤੁਹਾਡੀ ਗੱਲ ਘਟਣਾ ਲਾਹੌਰ ਦੀ ਪੰਜਾਬੀ ਚ ਅਸੀਂ ਲਾਹੌੜ ਸੈਯਦ ਜ਼ਹੀਰ ਅਬਾਸ ਭਾਈਜਾਨ ਜਿਹੜੇ ਸਾਡੇ ਕਹਿ ਰਹੇ ਨੇ, ਉਹ ਜਿਹੜੀ ਮੈਂ ਗੱਲ ਕੀਤੀ ਸੀ ਫੈਸਲ ਨੂੰ ਕਿ ਵੀ ਜਿਹੜਾ ਇਹਨੇ ਕਿਹਾ ਸੀ ਕਿ ਇਹਨੂੰ ਮੈਂ ਕਿਹਾ ਸੀ ਕਿ ਤੂੰ ਮਤਲਬ ਮਿਹਨਤ ਕਰਨ ਦੇ ਨਾਲ ਬੰਦਾ ਬਣਦਾ ਘਰ ਬੈਠੇ ਨੀ, ਉਹਨਾਂ ਨੇ ਉਹਦੇ ਬਾਰੇ ਚ ਕਿਹਾ ਕਿ ਅਗਰ ਮਿਹਨਤ ਸੇ ਹੀ ਸਿਰਫ ਮਿਲਤਾ ਤੋ ਦੁਨੀਆ ਮੇ ਸਭ ਅਮੀਰ ਸਬਸੇ ਅਮੀਰ ਮਜ਼ਦੂਰ ਹੋਤਾ, ਠੀਕ ਹੈ ਨਾ, ਵਾਹ ਵਾਹ ਇਹ ਉਹਨਾਂ ਨੇ ਕਿਹਾ ਵਾ। ਤੇ ਗੱਲ ਇਹ ਹੈ ਭਾਜਨ ਕਿ ਮਜ਼ਦੂਰ ਬਹੁਤ ਸਾਰੇ ਐਸੇ ਨੇ ਜਿਹੜੇ ਤੁਸੀਂ ਕਿਸੇ ਮਿਸਤਰੀ ਨੂੰ ਪੁੱਛੋ ਨਾ ਕਿਸੇ ਗੱਲਬਾਤ ਨੂੰ, ਕਿਸੇ ਬੰਦੇ ਲਈ ਰੱਬ ਨੇ ਨਾ ਮੇਰੇ ਹਿਸਾਬ ਨਾਲ ਇਹ ਹੱਦ ਨਹੀਂ ਮੁਕਰਰ ਕੀਤੀ ਕਿ ਤੂੰ ਸਾਰੀ ਜ਼ਿੰਦਗੀ 1000 ਰੁਪਏ 'ਤੇ ਰਹਿਣਾ ਵਾ, ਤੂੰ 1000 ਰੁਪਏ ਦਿਹਾੜੀ 'ਤੇ ਰਹਿਣਾ ਵਾ, ਕਿ ਰੱਬ ਨੇ ਕਿਸੇ ਕਿ ਨਹੀਂ ਅਕਲ ਆਪਣੀ ਅਕਲ ਆ। ਇੱਕ ਬੰਦਾ ਕਹਿੰਦਾ ਨਾ ਯਾਰ ਪੈਦਾਇਸ਼ੀ ਪੈਦਾ ਹੀ ਮਜ਼ਦੂਰ ਹੋਇਆ, ਇਹਨੇ ਅੱਗੇ ਸੋਚਣਾ ਹੀ ਨਹੀਂ, ਠੀਕ ਹੈ ਨਾ, ਅਤੇ ਉਹ ਸੋਚ ਅਤੇ ਕਈ ਐਸੇ ਨੇ ਯਾਰ ਮੈਂ ਮਜ਼ਦੂਰ ਪੈਦਾ ਹੋਇਆ ਸਾ ਪੈਣਾ, ਅੱਜ ਮੈਂ ਠੇਕੇਦਾਰ ਹਾਂ, ਮੈਂ ਹੁਣ ਦੂਜਿਆਂ ਮੁਲਕਾਂ 'ਚ ਵੀ ਕਰ ਰਿਹਾ, ਅੱਗੇ ਨਿਕਲ ਜਾਂਦੇ ਨੇ, ਇਹ ਤੁਹਾਡੀ ਸੋਚ ਦਾ ਵੀ ਫਰਕ ਹੁੰਦਾ, ਠੀਕ ਹੈ, ਜ਼ਰੂਰੀ ਨਹੀਂ ਹੁੰਦਾ। ਬਹੁਤ ਸਾਰੇ ਮੁਲਾਜ਼ਮ ਐਸੇ ਨੇ, ਅੱਜ ਮੁਲਾਜ਼ਮ ਨੇ 30 ਸਾਲ ਬਾਅਦ ਉਹਨਾਂ ਨੇ ਆਪਣੀ ਕੰਪਨੀ ਖੜੀ ਕੀਤੀ, ਬਹੁਤ ਸਾਰੇ ਮੁਲਾਜ਼ਮ ਐਸੇ ਨੇ ਜਿਹੜੇ ਉਹ ਮੁਲਾਜ਼ਮ ਨੇ 40 ਸਾਲ ਬਾਅਦ ਵੀ ਮੁਲਾਜ਼ਮ ਨੇ, ਇਹਦੇ 'ਚ ਮਿਹਨਤ ਕਰ ਰਹੇ ਨੇ, ਲੇਕਿਨ ਉਹ ਇੱਕ ਸ਼ਔਰ ਇੱਕ ਗੱਲਬਾਤ ਅੱਗੇ ਜਿਹੜਾ ਨਿਕਲਣ ਦੀ ਕੋਸ਼ਿਸ਼ ਕਰਦਾ ਉਹ ਪੈਣ ਅੱਗੇ ਜ਼ਰੂਰ ਜਾਂਦਾ, ਠੀਕ ਹੈ ਨਾ, ਇਹ ਵੰਡ ਅੱਲਾ ਦੀ ਆਪਣੀ ਆਪਣੀ। ਜੀ ਅਬਾਸ ਸਾਹਿਬ ਕੁਛ ਕਹਿਣਾ ਚਾਹ ਰਹੇ ਜੀ, ਇੱਕ ਮਿੰਟ ਹੋ ਜਾਣ। ਅੱਛਾ ਜੀ, ਅਭੀਗਿਲ ਅਭੀਗਿਲ ਜਾਨੀ ਭਾਈ ਸਾਡਾ ਕਮੈਂਟਸ ਵੀ ਪੜ੍ਹ ਲਿਆ ਕਰੋ, ਤੁਹਾਡੇ ਸ਼ੋਅ ਤੋਂ ਬਗੈਰ ਰੋਟੀ ਨਹੀਂ ਖਾਂਦੇ, ਲਵ ਯੂ ਫਰੋਮ ਕੈਨੇਡਾ ਐਂਡ ਪੰਜਾਬ ਇੰਡੀਆ, ਔਰ ਜੀ ਔਰ ਲਵ ਯੂ ਅਭੀਗਿਲ ਭਾਜੀ। ਅੱਛਾ, ਇੱਕ ਬੰਦਾ ਕਹਿੰਦਾ ਆਤਫ ਅਸਲਮ ਦੀ ਆਵਾਜ਼ ਸੀ ਉਹ ਜਿਹੜੀ ਮੈਂ ਕਿਹਾ ਸੀ ਨਾ, ਬੁੱਝੋ ਕਿਹੜੇ ਸਿੰਗਰ ਦੀ ਆਵਾਜ਼, ਉਹਦੇ ਨੇੜੇ ਨੇੜੇ ਪਹੁੰਚ ਗਿਆ। ਹਾਂ ਬਿਲਕੁਲ, ਮੈਂ ਤਾਂ ਕਹਿੰਦਾ ਜਾਨੀ ਆਰਫ ਬਤੂਲ ਅਰਫਾ ਬਤੂਲ, ਜਾਨੀ ਭਾਈ ਸਾਹਿਬ ਆਪ ਹਮਾਰੀ ਲਾਈਫ ਕਾ ਲਾਜ਼ਮੀ ਹਿੱਸਾ ਬਣ ਗਏ ਹੈ, ਜੈਸੇ ਆਪਕੋ ਵਿਵਰਸ ਕੇ ਸਾਥ ਕਿਸੀ ਔਰ ਦੋਸਤ ਯਾਰ ਕੀ ਜ਼ਰੂਰਤ ਨਹੀਂ, ਐਸੇ ਹੀ ਆਪਕੇ ਸ਼ੋਅ ਕੇ ਹੋਤੇ ਮੁਝੇ ਵੀ ਲੋਗੋ ਕੀ ਜ਼ਰੂਰਤ ਨਹੀਂ ਪੜਤੀ, ਯੂ ਆਰ ਗ੍ਰੇਟ ਪੀਪਲ। ਥੈਂਕ ਯੂ ਜੀ, ਥੈਂਕ ਯੂ, ਬਹੁਤ ਸ਼ੁਕਰੀਆ ਭਾਜੀ। ਕੀ ਗੱਲ ਅੱਖਾਂ ਨੂੰ, ਇਹਨਾਂ ਨੂੰ ਜ਼ਰਾ ਲਾਓ ਸਲਵਿਰਸਟਰ ਜੈਕੋਕੋਬ ਆ ਦੇ, ਸਿਲਵੈਸਟਰ ਜੈਕੋਬ, ਸਿਲਵੈਸਟਰ ਜੈਕ ਭਾਈ ਨੇ। ਫੈਸਲ ਭਾਈ, ਤੁਸੀਂ ਆਪਣੇ ਅੱਬੂ ਜੀ ਦਾ ਇੰਨਾ ਜ਼ਿਕਰ ਕਰਦੇ ਹੋ ਕਿ ਤੁਹਾਡੇ ਅੱਬੂ ਮੇਰੀ ਖਾਬ 'ਚ ਵੀ ਆਏ ਸੀ, ਲੋਕਾਂ ਦੀਆਂ ਖਾਬਾਂ 'ਚ ਜਾਣ ਲੱਗ ਪਏ, ਉਹਨਾਂ ਨੂੰ ਰੋਕ ਇਸ ਸ਼ੋਅ ਤੋਂ ਵੀ ਹੁਣ ਅੱਗੇ ਤੱਕ ਨਿਕਲ ਰਹੇ ਨੇ ਉਹ। ਇਹ ਪਤਾ ਕਿ ਇਹ ਕ੍ਰਾਸਿੰਗ ਚੰਗੀ ਨਹੀਂ ਹੁੰਦੀ, ਉਸਤਾਦ ਜੀ ਉਹਦੇ ਨਾਲ ਰਾਬਤਾ ਕਰਨਾ ਕੀ ਕਹਿ ਕੇ ਗਏ ਸੀਗੇ, ਉਹਨਾਂ ਨੇ ਪੈਸੇ ਦੇਣੇ ਸੀ ਕਿਸੇ ਦੇ, ਤੋਂ ਕਹਿੰਦਾ ਦੇਣੇ, ਉਹ ਬੰਦੇ ਨੇ ਅੱਗੋਂ ਕਿਹਾ ਵੀ ਕਿੱਦਾਂ ਦੇਣੇ ਚਾਚਾ ਜੀ, ਭਾਈ ਜਿਹੜੇ ਵੀ ਪੈਸੇ ਮੇਰੇ ਅੱਬੂ ਨੇ ਤੇਰੇ ਕੋਲ ਲੈਣੇ ਮੈਂ ਮਾਫ਼ ਕੀਤੇ। ਉਹ ਭਾਜੀ ਜ਼ਰਾ ਦੱਸਣਾ ਫੈਸਲ ਦੇ ਅੱਬੂ ਜਦੋਂ ਖਾਬ 'ਚ ਆਏ ਸੀ ਉਹਨਾਂ ਨੇ ਕੀ ਕਿਹਾ ਸੀ, ਜ਼ਰਾ ਇਹ ਵੀ ਦੱਸਣਾ ਤੁਹਾਡੀ ਮਿਹਰਬਾਨੀ। ਆ ਸਕਦੇ ਖਾਬ ਕੀ ਬਾਤ, ਜ਼ੈਨ ਸਟੂਡੀਓ ਅਫੀਸ਼ੀਅਲ ਭਾਈ ਕਹ ਰਹੇ ਜਾਨੀ ਭਾਈ ਆਪਕੋ ਜੋ ਫੋਨ ਮੇ ਆਵਾਜ਼ ਸੁਣਾਈ ਹੈ ਵੋ ਆਪਕੀ ਆਪਣੀ ਆਵਾਜ਼ ਹੈ, ਨਹੀਂ ਭਾਜੀ, ਲਵ ਯੂ ਆਲ ਜ਼ੈਨ ਸਟੂਡੀਓ ਅਫੀਸ਼ੀਅਲ, ਥੈਂਕ ਯੂ ਭਾਜੀ। ਰੌਫੀ ਭਾਈ ਕਹਿੰਦੇ ਫੈਸਲਾਬਾਦ ਸਟੇਜ ਪਰ ਫੈਸਲ ਰਾਮੇ ਕੀ ਕਮੀ ਆਜ ਵੀ ਮਹਿਸੂਸ ਹੋਤੀ ਹੈ, ਲੇਕਿਨ ਜਾਨੀ ਭਾਈ ਨੇ ਆਜ ਅੰਦਰ ਕੀ ਬਾਤ ਬਤਾਈ, ਅੱਲਾ ਤਾਲਾ ਫੈਸਲ ਭਾਈ ਕੇ ਰਿਜ਼ਕ ਮੇ ਇਜ਼ਾਫਾ ਫਰਮਾਏ, ਆਮੀਨ। ਪਾਕਿਸਤਾਨ ਮੇ ਫਨਕਾਰ ਹੋਣੇ ਕੀ ਫਨਕਾਰ ਹੋਣਾ ਕਿਸੀ ਅਜ਼ਮਾਇਸ਼ ਸੇ ਕਮ ਨਹੀਂ ਹੈ, ਵਾਹ ਵਾਹ, ਖਾਸ ਤੌਰ ਤੇ ਕਾਮੇਡੀਅਨ ਹੋਣਾ। ਅੱਛਾ ਜੀ, ਮੋਹਸਿਨ ਖਾਨ ਕਹਿ ਰਹੇ ਵਾਲਕਮ ਸਲਾਮ ਭਾਈ, ਆਪ ਮੁਝੇ ਆਪਕੇ ਸ਼ੋਅ ਟੀ ਟਾਈਮ ਸੇ ਇਸ਼ਕ ਹੋ ਗਿਆ ਹੈ, ਔਰ ਇਹ ਮਰਤੇ ਦਮ ਤੱਕ ਮੇਰੇ ਸਾਥ ਰਹੇਗਾ, ਔਰ ਅੱਲਾ ਪਾਕ ਆਪਕੋ ਹਮੇਸ਼ਾ ਸਲਾਮਤ ਰੱਖੇ, ਔਰ ਕਿਆਮਤ ਤੱਕ ਅੱਲਾ ਆਪਕੋ ਇਸ ਸਾਇਕ ਕੇ ਨੀਚੇ ਰੱਖੇ। ਥੈਂਕ ਯੂ ਭਾਈ ਜਾਨ, ਬਹੁਤ ਸ਼ੁਕਰੀਆ ਭਾਜੀ। ਜਤਿੰਦਰ ਸਿੰਘ ਭਾਜੀ ਕਹਿੰਦੇ ਭਾਜੀ ਲਵ ਯੂ ਫਰੋਮ ਇੰਡੀਆ ਪੰਜਾਬ, ਥੈਂਕ ਯੂ ਭਾਜੀ। ਇਧਰ ਤੁਸੀਂ ਬੋਰ ਹੋਏ ਹੋਗੇ, ਲੇਕਿਨ ਹੋ ਜਾਓ, ਕੋਈ ਗੱਲ ਨਹੀਂ, ਅਸੀਂ ਨਹੀਂ ਹੋਏ। ਅੱਛਾ ਸਰ ਜੀ, ਮੈਂ ਨਾ ਇੱਕ ਗੱਲ ਕਰਨੀ ਸੀ ਛੋਟੀ ਜਿਹੀ। ਅੱਛਾ ਜੀ, ਗਾਣਾ ਸੁਣਾਓ।
गाने तो बाद में आ गए तेनों एक गाना सुनावा तू फिल्म का नाम सुना तो बहुत कहना जी मैं सुनया सुना शेर का शुक्रिया जिसने हमला किया शेर का शुक्रिया जिसने हमला किया डर के सिमटी थी वो मुझसे लिपटी थी वो उसका कोरा बदन गोरा गोरा बदन रह गया कांप के अपना मुंह ढांप के वो यूं घबरा गई जुल्फ लहरा गई लहरा गई बात जरा सी थी मगर एक फसाना बन गया कोई परदेसी दीवाना बन गया एक हसीना की निगाहों का रुझाना बन गया कोई परदेसी दीवाना बन गया पर्वतों पे एक नया आशियाना बन गया कोई परदेसी दीवाना बन गया वाह वाह दसो जी केड़ी फिल्म का गाना ये मैं दास्ता किस एक्टर ते फिल्म आया ये मैं दास्ता पिछू फिल्म दा ही केड़ा ओ दास केड़ी फिल्म दा उस्ताद जी ए हीरो है ने मथन दा हां ते फिल्म दा नाम है गए यादों की कसम यादों की बारात यादों की बारात यादों की कसम पता नहीं यादों की कसम यादों को ते मथन चक्रवर्ती साहब ने पट्टी बनी होंदी मदक नहीं एक हसीना ओ लताया करके मार देंगे हां हुन उतो मैं तुहानू दसां उस्ताद जी 90 ਤੋਂ ਪਿਛਲੀ ਜਦੋਂ ਜਲੇ ਜੀ ਗਏ ਨਾ ਤੇ ਅਸੀਂ ਨਾ ਵੀਕਐਂਡ ਤੇ ਵੀਸੀਆਰ ਲਾਉਂਦੇ ਹੁੰਦੇ ਸੀਗੇ ਸਾਡੇ ਘਰ ਵੀਸੀਆਰ ਹੁੰਦਾ ਸੀਗਾ ਤੇ ਅੱਬੂ ਮੇਰੇ ਨਾ ਲੈ ਕੇ ਆਉਂਦੇ ਹੁੰਦੇ ਸੀ ਫਿਲਮ ਅੱਬੂ ਉਸਤਾਦ ਜੀ ਇੱਕ ਮਿੰਟ ਤੂੰ ਵੀ ਤੇ ਅੱਬੂ ਨੂੰ ਲੈ ਹੀ ਆਉਣਾ ਜਾਈ ਹੁਣ ਮੈਂ ਇੱਕ ਗੱਲ ਕਰਨੀ ਅੱਛਾ ਯਾਰ ਮੇਰੀ ਗੱਲ ਦੱਸੋ ਉਸਤਾਦ ਜੀ ਮੈਨੂੰ ਇੱਕ ਮਿੰਟ ਠਹਿਰ ਜਾਓ ਮੇਰੀ ਗੱਲ ਦੱਸੋ ਅੱਜ ਦਾ ਮੈਂ ਤੁਹਾਨੂੰ ਦੱਸਦਾ ਕੋਈ ਅੱਛੀ ਗੱਲ ਹੋਣੀ ਚਾਹੀਦੀ ਕੋਈ ਨਵੀਂ ਫਰੀ ਸਾਹਿਬੇ ਦੱਸੋ ਸੱਚੀ ਮੁੱਚੀ ਜੈਨੂਇਨ ਕਿ ਇਸ ਸਾਰੇ ਚੱਕਰ ਤੋਂ ਪਹਿਲੇ ਜਦੋਂ ਮੈਂ ਤੁਹਾਨੂੰ ਪਹਿਲੀ ਵਾਰੀ ਸ਼ੋਅ 'ਚ ਤੁਹਾਨੂੰ ਲਿਆਂਦਾ ਉਸ ਦਿਨ ਤੋਂ ਪਹਿਲੇ ਤੱਕ ਤੁਸੀਂ ਕੀ ਕਾਰੋਬਾਰ ਕੀ ਤੁਹਾਡਾ ਲਾਈਫ ਸਟਾਈਲ ਸੀ ਮੈਂ ਉਸ ਤੋਂ ਪਹਿਲਾਂ ਉਸਤਾਦ ਜੀ ਬਹੁਤ ਸਾਰੇ ਕੰਮ ਕਰਦਾ ਸੀ ਜਿਹਦੇ 'ਚ ਮਿਹਨਤ ਮਜ਼ਦੂਰੀ ਸੀ ਮੈਂ ਇੱਕ ਸਿਗਰਟ ਕੰਪਨੀ ਦੇ ਵਿੱਚ ਜੋਬ ਕਰਦਾ ਸੀ ਚਿੰਕ ਜੀ ਦੇ ਉੱਤੇ ਮੈਂ ਸਿਗਰਟ ਜਿਹੜੇ ਡਿਲੀਵਰ ਕਰਦਾ ਸੀ ਇਹਨਾਂ ਦੁਕਾਨਾਂ ਤੇ ਹਾਂਜੀ ਫੈਸਲਾ ਹਾਂਜੀ ਉਸਤਾਦ ਤੇ ਉਹ ਚਿੰਕ ਜੀ ਦੇ ਉੱਤੇ ਚਿੰਕ ਜੀ ਦੇ ਨਾ ਹਾਂਜੀ ਕੇਬਲ ਬਣਿਆ ਸੀ ਨਾ ਤੇ ਉਹ ਮੈਂ ਜਾ ਕੇ ਤੇ ਦੁਕਾਨਾਂ ਤੇ ਨਾ ਸਿਗਰਟ ਸਪਲਾਈ ਕਰਦਾ ਸੀ ਤੇ ਮੇਰੀ 7000 ਤਨਖਾਹ ਸੀ ਮਹੀਨੇ ਦੀ ਮਹੀਨੇ ਦੀ ਉਹਦੇ ਤੇ ਕਮਿਸ਼ਨ ਹੁੰਦੀ ਸੀ ਉੱਪਰ ਤੇ ਕਮਿਸ਼ਨ ਪਾ ਕੇ ਹੈ ਸਿਗਰਟਾਂ ਜਿੰਨੀਆਂ ਮਰਜ਼ੀ ਪੀਓ ਨਹੀਂ ਨਹੀਂ ਸਿਗਰਟ ਨਹੀਂ ਅੱਛਾ ਕਮਿਸ਼ਨ ਪਾ ਕੇ ਕਮਿਸ਼ਨ ਪਾ ਕੇ 18000 20000 ਬਣਦੀ ਸੀ ਉਹ ਤੇ ਕੀ ਡਿਊਟੀ ਟਾਈਮ ਕੀ ਸੀ ਡਿਊਟੀ ਟਾਈਮ ਇਹ ਸਵੇਰ ਤਕਰੀਬਨ 1 ਵਜੇ ਦੁਪਹਿਰ ਨੂੰ ਸ਼ੁਰੂ ਹੁੰਦੀ ਸੀ ਤੇ ਉਹ ਮਤਲਬ ਕਿ ਸ਼ਾਮ ਤੱਕ ਹੁੰਦੀ ਸੀ 7-8 ਵਜੇ ਤੱਕ ਜਦੋਂ ਡਿਲੀਵਰੀ ਤੇ ਰਕਸ਼ਾ ਉਹਨਾਂ ਦਾ ਸੀ ਰਕਸ਼ਾ ਉਹਨਾਂ ਦਾ ਸੀ ਤੇ ਰਕਸ਼ਾ ਉਹ ਦਿੰਦੇ ਸੀ ਪੈਟਰੋਲ ਵੀ ਉਹਨਾਂ ਦਾ ਹਾਂਜੀ ਤੁਸੀਂ ਸਿਰ ਸਪਲਾਈ ਕਰਕੇ ਸਪਲਾਈ ਕਰ ਕਿੰਨੇ ਕਰ ਤੂੰ ਡੰਡੇ ਵੇਚ ਲੈਣਾ ਸਿਗਟਾਂ ਮੈਂ ਡੰਡੇ ਤਕਰੀਬਨ ਉਸਤਾਦ ਜੀ ਉਹ ਕਾਟਨ ਹੁੰਦੇ ਸੀ ਇੱਕ ਕਾਟਨ ਦੇ ਵਿੱਚ ਤਕਰੀਬਨ 20 ਡੰਡੇ ਹੁੰਦੇ ਸੀ ਤੇ ਮੈਂ ਤਕਰੀਬਨ ਡੇਲੀ ਦੇ 10 ਜਿਹੜੇ ਕਾਟਨ ਵੇਚਦਾ ਸੀ ਸੇਲ ਕਿੰਨੀ ਹੁੰਦੀ ਕੈਸ਼ ਦੇ ਆਧਾਰ ਕੈਸ਼ ਉਹਦੇ 'ਚ ਕੋਈ ਆਧਾਰ ਕਿੰਨੀ ਸੇਲ ਤੂੰ ਕਰਦਾ ਸੀ ਮੈਂ ਤਕਰੀਬਨ ਡੇਲੀ ਦੀ 2.5 ਲੱਖ ਤੋਂ ਉੱਪਰ ਸੇਲ ਕਰਦਾ ਸੀ ਤੂੰ ਕਿਹੜੇ ਭਰੇ ਸਿਗੜ ਵੇਚਦਾ ਸੀ ਉਸਤਾਦ ਜੀ ਕਾਟਨ ਜਿਹੜਾ ਨਾ ਕਾਟਨ ਉਹ ਇਸ ਟਾਈਮ 85000 ਰੁਪਏ ਦਾ ਹੋਇਆ ਪਿਆ 80-85000 ਦਾ ਓਏ ਉਦੋਂ ਕਦੋਂ ਦਿੰਦਾ ਸੀਗਾ ਉਦੋਂ ਤਕਰੀਬਨ 66000 ਦਾ 67000 ਦਾ ਹੋਣਾ ਜਦੋਂ ਮੈਂ ਇੱਕ ਕਾਟਨ ਇੱਕ ਕਾਟਨ ਕਿੰਨੇ ਡੰਡੇ ਉਹਦੇ ਵਿੱਚ 20 ਡੰਡੇ ਹੁੰਦੇ ਉਹਦੇ 20 ਡੰਡੇ 66000 ਦੇ ਇਹ ਕਿਹੜਾ ਸਿਗੜ 20 ਡੰਡੇ ਉਹਦੇ ਚ ਹੁੰਦੇ ਸੀ 10 ਡੱਬੀਆਂ ਹੁੰਦੀਆਂ ਮੈਂ 2.5 ਲੱਖ ਰੁਪਏ ਰਿਕਵਰੀ ਡੇਲੀ ਕਰਦਾ ਸੀ ਓਏ ਘੁਡਾਰ ਜਾ ਸਾਜੀ ਇਹਦਾ ਕੈਲਕੂਲੇਸ਼ਨ ਕਰ ਲਓ ਨਹੀਂ ਨਹੀਂ 100 ਡੰਡਾ ਸੌਰੀ 100 ਡੰਡੇ ਵਾਲਾ ਸੀ 100 ਡੰਡੇ ਵਾਲਾ 20 ਡੰਡੇ ਡੱਗ ਬਣ ਜਾਣਾ ਨਾ 100 ਡੰਡੇ ਵਾਲਾ 100 ਡੰਡਾ ਓਕੇ ਚਲੋ ਉਹ ਪਤਾ ਕੀ ਹੋਣਾ ਅੱਛਾ ਅੱਛਾ ਕਿੰਨੀ ਦੇਰ ਤੋਂ ਕੰਮ ਕੀਤਾ ਮੈਂ ਤਕਰੀਬਨ ਉਹ ਸਾਲ ਇੱਕ ਕੰਮ ਕੀਤਾ ਉਸ ਤੋਂ ਪਹਿਲਾਂ ਮੈਂ ਸਾਊਦੀਆ ਤੁਹਾਨੂੰ ਪਤਾ ਹੀ ਸੀ ਸਾਊਦੀਆ 'ਚ ਮੇਰਾ ਬੜਾ ਅੱਛਾ ਸਿਸਟਮ ਸੀ ਮੈਂ ਇੱਕ ਦਨੂਬ ਕੰਪਨੀ ਸੀ ਉਹਦੇ ਵਿੱਚ ਮੈਂ ਜੌਬ ਕਰਦਾ ਸੀ ਐਜ਼ ਏ ਸੇਲਸ ਐਗਜ਼ੀਕਟਿਵ ਤੇ ਫਿਰ ਕੇ ਸੇਲਸ ਕੋਆਰਡੀਨੇਸ਼ਨ ਕਿੰਨੀ ਸਾਲ ਰਿਹਾ ਸਾਊਦੀਆ ਸਾਊਦੀਆ ਮੈਂ ਉਸਤਾਦ ਜੀ 6 ਸਾਲ ਉਸ ਤੋਂ ਪਹਿਲੇ ਇੱਥੇ ਕੀ ਕਰਦਾ ਸੀ ਉਸ ਤੋਂ ਪਹਿਲੇ ਪਾਕਿਸਤਾਨ ਦੇ ਵਿੱਚ ਉਸਤਾਦ ਜੀ ਜੌਬਲੈਸ ਤੇ ਨਾਦਖਾਨੀ ਨਾਦ ਪੜਦਾ ਹੁੰਦਾ ਸੀ ਵਿਆਹ ਤੇਰਾ ਜਦੋਂ ਹੋਇਆ ਉਦੋਂ ਸਾਊਦੀਆ ਤੋਂ ਆ ਕੇ ਆਇਆ ਜਾਂ ਸਾਊਦੀਆ ਜਾਂਦੇ ਸਾਊਦੀਆ ਮੈਂ ਉਦੋਂ ਉੱਥੇ ਹੀ ਸੀ ਤੇ ਉੱਥੋਂ ਹੀ ਮੈਨੂੰ ਉਹਨਾਂ ਨੇ ਕਿਹਾ ਜੀ ਮੇਰੇ ਘਰਦਿਆਂ ਨੇ ਤੇਰੀ ਅਸੀਂ ਸ਼ਾਦੀ ਦਾ ਸਾਰਾ ਸਿਲਸਿਲਾ ਕਰ ਲਿਆ ਤੇ ਜਦੋਂ ਤੂੰ ਆਇਆ ਉਦੋਂ ਸ਼ਾਦੀ ਹੋਈ ਨਹੀਂ ਮੈਂ ਆਇਆ ਹਾਂਜੀ ਮੈਂ ਸ਼ਾਦੀ ਕਰ ਲਈ ਸੀ ਨਿਕਾਹ ਹੋ ਗਿਆ ਸੀ ਮੇਰਾ ਫੋਨ ਚ ਹੀ ਫੋਨ ਚ ਹੀ ਅੱਛਾ ਨਿਕਾਹ ਹੋ ਗਿਆ ਸੀ ਫੋਨ ਤੇ ਕਿਸ ਤੋਂ ਹੁੰਦਾ ਉਸਤਾ ਜੀ ਫੋਨ ਤੇ ਕਰੂਗਾ ਸ਼ੋਅਰਾਂ ਦਾ ਚੱਕਰ ਨਹੀਂ ਜੇ ਤੂੰ ਫੋਨ ਤੇ ਅੱਜ ਕੱਲ ਤੇ ਕਾਨਫਰੰਸ ਕਾਲ ਵੀ ਹੁੰਦੀ ਦਿਲ ਕਰੇ ਤਾਂ ਤੇਰੇ ਨਾਲ ਕੋ ਹੋਰ ਵੀ ਸੁਣ ਰਿਹਾ ਕਾਨਫਰੰਸ ਕਾਲ ਵੀ ਹੁੰਦੀ ਓ ਯਾਰ ਕਾਨਫਰੰਸ ਕਾਲ ਨਹੀਂ ਹੁੰਦੀ ਸ਼ੋਅਰਾਂ ਦਾ ਚੱਕਰ ਨਹੀਂ ਮੈਂ ਆ ਗਿਆ ਸੀ ਅੱਛਾ ਕੋਲ ਬਹਿ ਕੇ ਸਾਹਮਣੇ ਬਹਿ ਕੇ ਉਹਨੂੰ ਕਿਹਾ ਸੀ ਉਹਨੇ ਕਿਹਾ ਵੀ ਕਬੂਲ ਹੈ ਕਬੂਲ ਹੈ ਕਬੂਲ ਹੈ
अच्छा वो निकाह होया सी, फिर मेरा मैं चला गया फिर सऊदी गया, फिर वापस आया, फिर आके दोबारा रुखसती की, फिर मैं टीचिंग का भी तुम्हें पता वो स्कूल जो तीन चार महीने तो गया। हाँ वो मैं छे एक महीने किया। अच्छा तो इस तरह के सिलसिले से कि उस्ताद जी माड़े हालात जॉबलैस, तो एक दिन मैं मुदसर ने कहा, मुदसर अपना शेरो शायरी बड़ी करनी, जुगतां भी करनी, मैं मुदसर ने बुलाया कहिंदा यार एक ना काम है कोई जानी ना दा बंदा वा, मैं भी सऊदीया तो आया, मैनूं हुण ज़हन च ना मैं यार क्यों हैगा वा, मैं उदों सिगरेट कंपनी च ऑलरेडी काम कर रहा। अच्छा फिर मुदसर ने मैनूं दस्सिया कहिंदा यार कोई ना जानी ना दा बंदा वा, अपनी ना कैमिस्ट्री बड़ी मिलदी आ जी जुगत करता ना, असं भी जुगत इदा कभी कभी बैठे करने ना भी यार मतलब तेरा इदा का मूँह जिम्मे सलवार चो ट्रेन लंघाई होंगी है, दरिया च पौड़ी लगी होंगी है, वह फलाना, तो असं सोचते यार ये कौन बंदा वा, यानी ये तो ऑबजर्व किया असी असी किया चाचे बूटे तो कुछ ऐसे जो पुराने जिम्मे क्लिप्स ने उन्होंने तो डबिंग जाने इन्हें बट भट्टी फिल्म इन्हें बनाई नहीं बाखुदा मैंने वेखी वैसे वैसे बट भट्टी मैं वेखी से मैं सोची है तू आ गया तो मैं सॉरी एक गल ऐड करा कि मैं ना ਤੁਹਾਡਾ ਇੱਕ ਸ਼ੋਅ ਸੀ ਰਾਣਾ ਜਾਤ ਸਾਹਿਬ ਨਾਲ ਤੁਸੀਂ ਬੈਠੇ ਸੀ ਇੱਕ ਸ਼ੋਅ ਦੇ ਵਿੱਚ ਨਾ ਅਤੇ ਤੁਸੀਂ ਗੱਲਾਂ ਬਾਤਾਂ ਕਰ ਰਹੇ ਸੀ ਅਤੇ ਪਹਿਲੀ ਦਫਾ ਮੈਂ ਵੇਖਿਆ ਕਿ ਬੱਟ ਭੱਟੀ ਦਾ ਜਿਹੜਾ ਕ੍ਰੀਏਟਰ ਆ ਨਾ ਉਹ ਸਜਾਦ ਜਾਨੀ ਆ ਸਜਾਦ ਉਦੋਂ ਨਾਂ ਤੁਹਾਡਾ ਸਿਰਫ ਸੀ ਉਹ ਜਦੋਂ ਬੈਠੇ ਅਤੇ ਗੱਲਾਂ ਬਾਤਾਂ ਕਰਨ ਡੇ ਅਤੇ ਮੈਂ ਬੜਾ ਮੁਤਾਸਰ ਹੋਇਆ ਅਤੇ ਮੈਂ ਉਹਦੇ ਥੱਲੇ ਵੀਡੀਓ 'ਤੇ ਕਮੈਂਟ ਕੀਤਾ ਕਿ ਮੈਂ ਦੱਸਿਆ ਮੈਂ ਕਿਹਾ ਯਾਰ ਮੈਂ ਮਤਲਬ ਬੰਦੇ ਦੀ ਜ਼ਿਹਨ ਤੋਂ ਮੈਂ ਹੈਰਾਨ ਹਾਂ ਐਡਾ ਖੂਬਸੂਰਤ ਕੰਮ ਅਤੇ ਉਹ ਬੜਾ ਮੁਤਾਸਰ ਹੋ ਗਿਆ ਮੈਂ ਚਾਚਾ ਬੂਟਾ ਅਸੀਂ ਇਹ ਸਾਡੀ ਆਲਮ ਸੀ ਸਾਡਾ ਕਿ ਅਸੀਂ ਜਦੋਂ ਨਵਾਂ ਐਪੀਸੋਡ ਆਉਣਾ ਨਾ ਤੇ ਅਸੀਂ ਸਾਊਦੀਆ ਜਿੰਨੇ ਮੁੰਡੇ ਸਾਰੇ ਮੁੰਡੇ ਬਰੀਕ ਸਨ ਇੱਕ ਦੂਸਰੇ ਨੂੰ ਮੈਸੇਜ ਫੋਨ ਕਰਕੇ ਓਏ ਆ ਗਏ ਚਾਚਾ ਬੂਟਾ ਓਏ ਇੱਕ ਦੂਸਰੇ ਨੂੰ ਫੋਨ ਵੀ ਕਰਨਾ ਜਾ ਅਸੀਂ ਸਟਾਈਲ ਸੀ ਇੱਕ ਦੂਸਰੇ ਨੂੰ ਗੱਲ ਵੀ ਕਰਨੀ ਨਾ ਓਏ ਦੀਲ ਕਿੱਥੇ ਜਾ ਇੱਥੇ ਬੈਠਾ ਤੂੰ ਕਿੱਥੇ ਆ ਉਹ ਰੰਗ ਚੜੇ ਸੀ ਅੱਛਾ ਉਹ ਜਦੋਂ ਮੈਂ ਆ ਕੇ ਇੱਥੇ ਜਦੋਂ ਮੁਦੱਸਰ ਨੇ ਮੈਨੂੰ ਦੱਸਿਆ ਕਹਿੰਦਾ ਯਾਰ ਜਾਨੀ ਨਾਂ ਦਾ ਇੱਕ ਬੰਦਾ ਹਿੱਟ ਹੋਇਆ ਵਾ ਤੇ ਉਹ ਇਦਾਂ ਤੇ ਕਹਿੰਦਾ ਯਾਰ ਆਪਾਂ ਮਿਲਣਾ ਜ਼ਰੂਰ ਹੈ ਇੱਕ ਵਾਰੀ ਮੈਂ ਕਿਹਾ ਜੀ ਠੀਕ ਹੋ ਗਿਆ ਲਓ ਜੀ ਮੈਂ ਨਾਤ ਖਾਨੀ ਕਰਦਾ ਸੀ ਬਾ ਖੁਦਾ ਇਹ ਵੀ ਰਿਜ਼ਕ ਦਾ ਅੱਡਾ ਵਾ ਉਸਤਾਦ ਜੀ ਕਿ ਮੈਨੂੰ ਨਹੀਂ ਸੀ ਪਤਾ ਕਿ ਮੈਂ ਨਾ ਉਹਦੇ 'ਚ ਪਾਰਟੀਸਪੇਟ ਕਰਾਂਗਾ ਐਂਟਰੀ ਕਰਾਂਗਾ ਅਤੇ ਮੁਦੱਸਰ ਨੇ ਮੈਨੂੰ ਲਿਆ ਕੇ ਨਾ ਅਤੇ ਮੁਦੱਸਰ ਕਹਿੰਦਾ ਯਾਰ ਚੱਲ ਚੱਲਨੇ ਆ ਜਰਾ ਮਿਲ ਕੇ ਆ ਜਾਂਗੇ ਉਹ ਜਦੋਂ ਤੁਸੀਂ ਆਏ ਭਾਈ ਨੇ ਆਉਂਦੇ ਆ ਕੋਈ ਗੱਲਬਾਤ ਨਹੀਂ ਕੋਈ ਨਹੀਂ ਸਕ੍ਰਿਪਟ ਹੁੰਦਾ ਨਾ ਕਿ ਯਾਰ ਤੂੰ ਆਹ ਕਹਿਣਾ ਤੂੰ ਆਹ ਕਹਿਣਾ ਇੰਨਾ ਵੀ ਨਹੀਂ ਕਿਹਾ ਕੈਮਰੇ ਲੱਗੇ ਆ ਅਤੇ ਕੈਮਰੇ ਲਾ ਕੇ ਜਦੋਂ ਐਂ ਠਾਹ ਕਰਕੇ ਲਾਈਟ ਬਲੀ ਅਤੇ ਮੈਂ ਅਤੇ ਮੁਦੱਸਰ ਨੇ ਮੈਨੂੰ ਪੜ੍ਹ ਕੇ ਨਾ ਮੈਨੂੰ ਕਹਿੰਦਾ ਇੱਧਰ ਆ ਤੇ ਮੈਂ ਓਏ ਮੈਂ ਕਿਹਾ ਓਏ ਓਏ ਤੂੰ ਕਹਿੰਦਾ ਅੱਗੇ ਆਉਣਾ ਮੈਂ ਕਿਹਾ ਯਾਰ ਖੁਦਾ ਦੇ ਬੰਦਿਆ ਮੈਂ ਨਾਤ ਪੜ੍ਹਨ ਚੱਲਾ ਵਾਂ ਇੱਕ ਮਹਿੰਦੀ ਆ ਉਸ ਤੋਂ ਬਾਅਦ ਮੈਂ ਮਹਿਫਲ 'ਤੇ ਚੱਲਾਂ ਵਾਂ ਤੂੰ ਮੈਨੂੰ ਕਿਹੜੇ ਕੰਮੇ ਨਹੀਂ ਨਹੀਂ ਕਹਿੰਦਾ ਯਾਰ ਸਿਰਫ 2 ਮਿੰਟ ਤੂੰ 2-3 ਗੱਲਾਂ ਜਿਹੜਾ ਆਪਾਂ ਸ਼ੇਰ ਨਹੀਂ ਗਰੁੱਪ 'ਚ ਸੁਣਾਉਂਦੇ ਉਹੀ ਸੁਣਾ ਦੇਣੇ ਲਓ ਜੀ ਉਹਨੇ ਖੈਰ ਮੈਨੂੰ ਫੋਰਸ ਕੀਤਾ ਅਤੇ ਅਸੀਂ ਸਾਰੇ ਨਾ ਖਲੋ ਗਏ 3-4 ਜਣੇ ਨੋਨੀ ਬਹੁਤ ਅੱਛਾ ਆਰਟਿਸਟ ਸੀ ਉਹ ਮੁਦੱਸਰ ਬਹੁਤ ਅੱਛਾ ਮੈਨੂੰ ਹੁਣ ਪਤਾ ਹੀ ਨਾ ਉਸਤਾਦ ਹੁਣ ਨੇ ਆ ਕੇ ਨਾ ਹਾਂ ਕੀ ਕਰਦਾ ਤੂੰ ਕੌਣ ਆ ਤੇ ਮੈਂ ਇਦਾਂ ਵੇਖਣ ਡਿਆ ਮੈਂ ਕਿਹਾ ਕੀ ਫਰੀਦ ਤੇ ਪਸੀਨਾ ਫਰੀਦ ਤੇ ਸਾਰੇ ਲੋਕ ਦੇ ਪਸੀਨਾ ਤੇ ਫਰੀਦ ਅੱਛਾ ਮੈਂ ਪਹਿਲੋਂ ਏਡਾ ਰਿਲੈਕਸ ਵੀ ਜੁਗਤਾਂ ਸੁਣਾਂਗੇ ਮਜ਼ਾ ਆਏਗਾ ਅਸਾਂ ਖੇਲਾਂਗੇ ਜਦੋਂ ਮੇਰੇ ਤੇ ਪੈ ਗਈ ਨਾ ਤੇ ਮੈਂ ਕਿਹਾ ਹੈ ਇਹਨੂੰ ਮੈਂ ਕੀ ਜੁਗਤ ਕਰਨੀ ਸਾਨੂੰ ਇਹ ਸੀ ਵੀ ਯਾਰ ਮੂੰਹ ਕਿਸੇ ਦਾ ਮਾੜਾ ਜਿਹਾ ਹੁੰਦਾ ਨਾ ਬੁਰਾ ਜਿਹਾ ਅੱਲਾ ਮਾਫ਼ ਕਰੇ ਤੇ ਟ੍ਰੈਂਡ ਆ ਪਾਕਿਸਤਾਨ ਦਾ ਕਿ ਉਹਦੇ ਤੇ ਜੁਗਤ ਕਰਦੇ ਇਹਦਾ ਮੂੰਹ ਐਂ ਉਸ ਤੋਂ ਪਹਿਲੇ ਤੂੰ ਕਦੀ ਕੈਮਰੇ ਅੱਗੇ ਜਾਂ ਇਸ ਤਰ੍ਹਾਂ ਕਿਸੇ ਮਤਲਬ ਕੋਈ ਇੰਟਰਵਿਊ ਟੈਪ ਕੁਛ ਨਹੀਂ ਸੀ ਨਹੀਂ ਜਿਵੇਂ ਤੁਸੀਂ ਨੀ ਨਾਤ ਪੜ੍ਹਦੇ ਕੋਈ ਰਿਕਾਰਡਿੰਗ ਤੁਹਾਡੀਆਂ ਨਹੀਂ ਨਾਤ ਤੇ ਖੈਰ ਇੱਕ ਲਹਿਰਾ ਇਸ ਸਿਲਸਿਲਾ ਨਾ ਉਹ ਤੇ ਤੂੰ ਹੁਣ ਵੀ ਨਾਤ ਖਾਈ ਆ ਮਾਸ਼ਾਅੱਲਾ ਇਹਦੀ ਕਿ ਮੈਂ ਪਹਿਲੇ ਨਾਤ ਖਾਨੀ ਕਰਦਾ ਸੀ ਉਹ ਤੇ ਹੁਣ ਵੀ ਪੜ੍ਹ ਲਓ ਉਹਦੇ ਫੀਲਿੰਗ ਨਾ ਤੇਰੀ ਲੇਕਿਨ ਗੱਲ ਇਹ ਹੈ ਕਿ ਇਹ ਮਤਲਬ ਤੂੰ ਉਸ ਤੋਂ ਪਹਿਲੇ ਇਸ ਤਰ੍ਹਾਂ ਕਦੀ ਪ੍ਰੋਫੈਸ਼ਨਲ ਕਿਸੇ ਟੀਵੀ ਚੈਨਲ ਵਾਲੇ ਨੇ ਜਾਂ ਕਿਸੇ ਅੱਛਾ ਕੁਛ ਉਹ ਤੇ ਇੱਕ ਪ੍ਰੈਸ਼ਰ ਸੀ ਲਾਈਟਾਂ ਦਾ ਕੈਮਰੇ ਦਾ ਲੋਕੀ ਵੇਖ ਰਹੇ ਕਿ ਵੀ ਫ੍ਰੀ ਆਹੋ ਤੇ ਉਹ ਮੈਨੂੰ ਜਦੋਂ ਤੁਸੀਂ ਐਂ ਕਰਕੇ ਦੂਸਰੀ ਤੀਸਰੀ ਗੱਲ ਕੀਤੀ ਨਾ ਤੇ ਮੈਂ ਉੱਥੋਂ ਮੇਰੀ ਇਹਨਾਂ ਲੱਤਾਂ ਕੰਬਣੀ ਜਨਰਲ ਗੱਲ ਦੱਸਾਂ ਬਾ ਖੁਦਾ ਮੈਨੂੰ ਇਹ ਸੀ ਵੀ ਇਹ ਭਾਈ ਥੋੜ੍ਹਾ ਮੈਕ ਐਂ ਕਰੇ ਤੇ ਮੈਂ ਵੇਖੀ ਦੌੜਦਾ ਮੈਂ ਕਹਿਣਾ ਭਾਵੇਂ ਲਾਓ ਤੇ ਭਾਵੇਂ ਕੱਟੋ ਮੈਂ ਨਹੀਂ ਆਉਣਾ ਉਹ ਬੜਾ ਪ੍ਰੈਸ਼ਰ ਮੈਨੂੰ ਖੈਰ ਇਹਨਾਂ ਨੇ ਨਾ ਇੱਕ ਦੋ ਇੱਕ ਬ੍ਰੇਕ ਜੀ ਆਈ ਵਿੱਚ ਤੇ ਫਿਰ ਵੀ ਨਹੀਂ ਗੱਲ ਕਰਨ ਡੇ ਕਿ ਬੇਟਾ ਤੂੰ ਇੰਜ ਕਰ ਲੈ ਤੂੰ ਤੈਨੂੰ ਨਹੀਂ ਪਤਾ ਲੱਗਣ ਡੇ ਤੂੰ ਇੰਜ ਕਰ ਲੈ ਫਿਰ ਥੋੜ੍ਹੀ ਦੇਰ ਬਾਅਦ ਬ੍ਰੇਕ ਖਤਮ ਹੋਈ ਤੇ ਫਿਰ ਮੈਕ ਮੇਰੇ ਅੱਗੇ ਮੈਂ ਕਿਹਾ ਯਾਰ ਭਾਈ ਪਤਾ ਨਹੀਂ ਚੇਜ਼ਾ ਕਰਨ ਡੇ ਮੁਦੱਸਰ ਨੇ 4-5 ਗੱਲਾਂ ਹੇਠ ਉੱਤੇ ਵਿੱਚ ਮੇਰੀਆਂ ਵੀ ਇੱਕ ਦੋ ਕੀਤੀਆਂ ਜਿਹੜੀਆਂ ਮੈਨੂੰ ਯਾਦ ਸੀ ਉਹ ਖੈਰ ਕਰਨ ਤੋਂ ਬਾਅਦ ਉਹ ਸ਼ੇਰ ਦਾ ਨਾ ਰਿਚਾਰਜ ਬਣ ਗਿਆ ਸਾਜੀ ਵੀ ਸ਼ੇਰ ਦਾ ਤੇ ਉਹ ਮਸਾਲਾਂ ਦਾ ਤੇ ਕੋਈ ਇਦਾਂ ਕਰਕੇ ਉਹ ਖੈਰ ਸ਼ੋਅ ਕੀਤਾ ਸ਼ੋਅ ਕਰਕੇ ਸਤਾਜੀ ਮੈਂ ਘਰ ਆ ਗਿਆ ਤੇ ਹਫ਼ਤਾ ਕੁ ਹੋਇਆ ਤੇ ਮੈਂ ਇਹਦਾ ਥੋੜ੍ਹਾ ਜਿਹਾ ਟੋਟਾ ਲਾਉਣਾ ਵਿੱਚ
ਐਸ ਸ਼ੋਅ ਦਾ ਥੋੜਾ ਰੈਫਰੈਂਸ ਦੇਣਾ ਜਦੋਂ ਇਹਨੂੰ ਮੈਂ ਗੱਲਾਂ ਕੀਤੀਆਂ ਉਹ ਲਾਜ਼ਮੀ ਲਾਉਣਾ ਮੈਂ। ਅੱਛਾ ਤੇ ਮੈਂ ਸ਼ੋਅ ਕਰਕੇ ਘਰ ਆਇਆ ਤੇ ਹਫ਼ਤੇ ਕੁ ਬਾਅਦ ਨਾ ਮੈਨੂੰ ਨਾ ਮੈਂ ਇੱਕ ਜਗ੍ਹਾ ਤੇ ਚੱਲਾਂ ਤੇ ਮੈਨੂੰ ਕਿਸੇ ਦਾ ਫੋਨ ਆਇਆ, ਓਏ ਉਹ ਤੂੰ ਟੀਵੀ ਤੇ ਆਉਣ ਡਿਆ। ਮੇਰੀ ਭੈਣ ਨੂੰ ਕਿਸੇ ਨੇ ਨਾ ਵੱਡੀ ਸਿਸਟਰ ਨੂੰ ਉਹਨਾਂ ਨੇ ਕਿਹਾ, ਬੱਚਿਆਂ ਨੇ ਕਿਹਾ ਅੰਮੀ ਮਾਮੂ ਆ ਗਿਆ ਮਾਮੂ ਆ ਗਿਆ ਮਾਮੂ ਆ ਗਿਆ, ਤੇ ਉਹ ਬਾਹਰ ਦੌੜ ਕੇ ਚਲੇ ਗਈ ਵੀ ਪਤਾ ਨੀ ਬੂਹੇ ਤੇ ਆ ਗਿਆ। ਉਹ ਕਹਿੰਦੀ ਨਹੀਂ ਟੀਵੀ ਚ ਆ ਗਿਆ। ਉਹ ਜਦੋਂ ਟੀਵੀ ਚ ਵੇਖਿਆ ਸਾਰੇ ਹੈਰਾਨ, ਖਾਨਦਾਨ ਸਾਰਾ ਵੀ ਇਹ ਕਿੱਧਰ। ਉਹ ਜਦੋਂ ਮੈਂ ਗੱਲਾਂ ਬਾਤਾਂ ਤੇ ਉਹ ਬੜਾ ਉਦੋਂ ਉਹਨੇ ਐਡਿਟ ਬਹੁਤ ਅੱਛਾ ਕੀਤਾ ਜਿੰਨੇ ਵੀ ਕੀਤਾ, ਤੇ ਉਹ ਮਜ਼ਾ ਜਿਹਾ ਬਣ ਗਿਆ ਤੇ ਉਹ ਇੱਥੋਂ ਜ਼ਿੰਦਗੀ ਦਾ ਸਟਾਰਟ ਹੋਇਆ। ਤੇ ਫਿਰ ਜਿਹੜਾ ਵਾਲਾ ਪਾਕ ਦੀ ਉਹ ਮਦਦ ਦੇ ਨਾਲ ਜੋ ਕੁਛ ਵੀ ਅੱਜ ਇੱਥੋਂ ਤੀਕਰ ਪਹੁੰਚੇ। ਅੱਛਾ ਤੇ ਕੀ ਡਿਫਰੈਂਸ ਫੀਲ ਹੁੰਦਾ ਹੁਣ ਤੇ? ਉਹ ਡਿਫਰੈਂਸ ਇਹ ਫੀਲ ਹੁੰਦਾ ਵਾ ਕਿ ਉਸਤਾਦ ਜੀ ਵੈਸੇ ਤੇ ਮਤਲਬ ਆਮ ਇਨਸਾਨ ਹੀ ਆ ਸੀ, ਤੇ ਹੁਣ ਵੀ ਮੈਂ ਕੋਈ ਆਰਟਿਸਟ ਨਹੀਂ, ਮੈਂ ਤੇ ਵੈਸੇ ਇੱਕ ਮਤਲਬ ਨਾਲ ਪਾਰਟਿਸਿਪੇਟ ਕਰਨਾ। ਉਹ ਥੋੜਾ ਜਿਹਾ ਜਿਹੜਾ ਕੌਨਫੀਡੈਂਸ ਬਹਾਲ ਹੋ ਗਿਆ, ਹਾਂ ਕੌਨਫੀਡੈਂਸ ਇਹ ਆ ਕਿ ਜੋ ਕੁਛ ਹੈ ਸੀ ਨਾ ਅੰਦਰ, ਕਿ ਜਿਵੇਂ ਮਤਲਬ ਬੰਦਾ ਕਰਦਾ ਨਾ ਕਿ ਯਾਰ ਮੇਰਾ ਅੰਦਰ ਪਾੜ ਜਾਣਾ, ਕਦੀ ਮੈਨੂੰ ਕੋਈ ਗੱਲ ਕਰਨ ਦਾ ਮੌਕਾ ਦੇਵੇ, ਉਹ ਮੌਕਾ ਮਿਲਿਆ ਵਾ ਤੇ ਹੁਣ ਦਿਲ ਕਰਦਾ ਵਾ ਵੀ ਕਿਸੇ ਟਾਈਮ ਉਸਤਾਦ ਜੀ ਨੂੰ ਕਹੀਏ ਉਸਤਾਦ ਜੀ 2 ਮਿੰਟ ਚੁੱਪ ਕਰੋ। ਹਾਂਜੀ ਭਾਜੀ, ਫਿਰ ਏਦਾਂ ਦਾ ਅੱਲਾਹ ਤਾਲਾ ਨੇ ਸੀ। ਅੱਛਾ ਜੀ, ਅੱਛਾ ਇਹ ਇੱਕ ਤੇ ਗੱਲ ਨਾ ਕਿ ਜੋ ਹੋਣਾ ਹੁੰਦਾ ਉਹੀ ਹੋਣਾ ਹੁੰਦਾ, ਇਹ ਤੇ ਮਤਲਬ ਜੈਨੂਇਨ ਗੱਲ ਆ। ਤੇ ਇੱਕ ਵੈਸੇ ਹੀ ਮੈਂ ਗੱਲ ਕਰਨ ਲੱਗਾ ਕਿ ਅਗਰ ਇਹ ਨਾ ਹੁੰਦਾ ਤੇ ਤੂੰ ਅੱਜ ਕਿੱਥੇ ਹੋਣਾ ਸੀ? ਮਤਲਬ ਤੂੰ ਕੀ ਦੇਖਦਾ ਕਿ ਅੱਜ ਉੱਥੇ ਸਿਗਟਾਂ ਹੀ ਸਿਗਟਾਂ ਵਾਲਾ ਨਿਜ਼ਾਮ ਚੱਲ ਰਿਹਾ ਹੋਣਾ ਸੀ, ਜਾਂ ਤੂੰ ਕੋਈ ਥੋੜ੍ਹਾ ਤਰੱਕੀ ਕਰ ਲੈਣੀ ਸੀ, ਜਾਂ ਕੋਈ ਆਪਣਾ ਬਿਜ਼ਨਸ ਕਰ ਲੈਣਾ ਸੀ, ਕੀ ਤੈਨੂੰ ਲੱਗਦਾ ਕਿ ਤੂੰ ਕਰਨਾ ਸੀ? ਮੈਂ ਇੱਕ ਚੀਜ਼ ਸੋਚ ਕੇ ਨਿਕਲਿਆ ਸੀ ਸਾਊਦੀਆ ਤੋਂ ਜਦੋਂ ਆਇਆ ਸੀ ਉਸਤਾਦ ਜੀ, ਕਿ ਮੈਂ ਉੱਥੋਂ ਦਾ ਰੂਲਸ ਬੜੇ ਅੱਛੇ ਨੇ, ਲੋਕ ਉੱਥੇ ਹਲਾਲ ਹਰਾਮ ਦੀ ਬੜੀ ਪਛਾਣ ਰੱਖਦੇ ਨੇ, ਸਾਡੇ ਵੀ ਨੇ, ਲੇਕਿਨ ਸਾਡੇ ਕਿ ਅਸੀਂ ਕਿਸੇ ਟਾਈਮ ਦੁੱਧ 'ਚ ਪਾਣੀ ਵੀ ਪਾ ਲੈਂਦੇ ਹਾਂ, ਮਿਰਚ ਦੇ ਵਿੱਚ ਵੀ, ਚੀਨੀ 'ਚ ਵੀ, ਸਾਰਾ ਕੁਛ ਮਿਲਾਵਟ ਉਹਨਾਂ 'ਚ, ਇਹ ਬੜੀ ਡਿਫਰੈਂਸ ਆ। ਮੈਂ ਸੋਚਦਾ ਸੀ ਕਿ ਮੈਂ ਪਾਕਿਸਤਾਨ ਜਾ ਕੇ ਕੋ ਹਲਾਲ ਰਿਜ਼ਕ ਕਮਾਉਣ ਦਾ ਜ਼ਰੀਆ ਲੱਭਾਂਗਾ, ਤੇ ਉਹ ਭਾਵੇਂ ਸਿਗਰਟ ਤੋਂ ਮੈਨੂੰ ਲੱਭ ਜੇ, ਮੈਂ 4 ਦਿਨ ਕਮਾ ਕੇ ਕੋ ਜੋੜ ਕੇ ਮੈਂ ਐਸਾ ਸਿਗਰਟ ਵੇਚ ਕੇ ਤੇ ਕਿਹੜਾ ਹਲਾਲ ਹੁੰਦਾ ਉਸਤਾਦ ਜੀ? ਨਹੀਂ ਹਲਾਲ ਤੋਂ ਬਾਅਦ ਸਿਗਰਟ ਇਹ ਵਾ ਹੁਣ ਪੀਣ ਵਾਲੇ ਬੜੇ। ਤੂੰ ਤੂੰ ਅਗਰ ਤੇਰੇ ਤੋਂ ਨਾ ਕਾਰੋਬਾਰੀ ਜ਼ੇਨ ਨਹੀਂ ਸੀ ਤੇਰਾ, ਤੂੰ ਅਗਰ ਸਿਗਰਟਾਂ ਦੇ 10 ਕਾਰਟੂਨ ਲੈ ਕੇ ਆਣਾ ਵਿੱਚ 100 ਡੰਡਾ ਵਾ, ਤੇ ਤੂੰ ਦੇਖਣਾ ਸੀ ਕਿ ਯਾਰ ਇਹ ਨਿਜ਼ਾਮ ਇਹ ਵਾ ਇਹ ਵਾ, ਇਹਦੇ 'ਚ ਕਿਤੇ ਬਹਿ ਕੇ 4 ਬੰਦੇ ਕੰਮ 'ਤੇ ਰੱਖ ਕੇ ਉਹਨਾਂ ਨੂੰ ਦਿੰਦਾ 4 ਡੰਡੇ, ਨਾਲ ਉਹਨਾਂ ਨੂੰ ਦਿੰਦਾ ਅੱਧ ਕਪਾਹ ਨਿਜ਼ਾਮ, ਕਹਿੰਦਾ 'ਚ ਭਰੋ, ਉਹ ਬਣਾ ਕੇ ਤੇ ਉਹ ਲਹਿਦਾ ਦੁਕਾਨਾਂ ਦਿੰਦਾ ਕਿ ਭਾਜੀ ਮੇਰੇ ਕੋਲ ਭਰਿਆ ਭਰਾਇਆ ਮਾਰ। ਲੋਕਾਂ ਨੇ ਕਹਿਣਾ ਸੀ ਉਹ ਸਾਊਦੀ ਅਰਬ ਮੁੰਡਾ ਸਿਗਟਾਂ ਲਿਆਇਆ, ਹਾਏ ਹਾਏ ਹਾਏ। ਅੱਛਾ ਉਸਤਾਦ ਜੀ ਤੁਹਾਡੇ ਆਉਣ ਤੋਂ ਪਹਿਲਾਂ ਪਤਾ ਕੀ ਗੱਲ ਕਰਨ ਡਿਆ ਮੁਦੱਸਰ? ਮੈਨੂੰ ਕਹਿੰਦਾ ਓਏ ਕੱਖ ਵੀ ਨਹੀਂ ਹੈਗਾ ਉਹਦਾ, ਬਸ ਨਾ ਅਸੀਂ ਆਪਸ ਚ ਇੱਕ ਦੂਸਰੇ ਨੂੰ ਤਸੱਲੀਆਂ ਦੇਣ ਡਿਆ ਵੀ। ਅੱਛਾ ਫੇਰ ਕਰੀ ਜੋ ਗੱਲਾਂ, ਕੁਛ ਨੀ ਦੱਸ, ਨਾਲੇ ਲਾਈਟ ਚਲੀ ਗਈ ਆ, ਇੱਕ ਮਿੰਟ ਮੈਂ ਮੋਬਾਈਲ ਦੀ ਬਾਲ ਲੈਣਾ, ਸ਼ੋਅ ਨਹੀਂ ਰੋਕਣਾ, ਜਾਣ ਦੇ ਅੱਛਾ ਅਸੀਂ ਨਾ ਉਸਤਾਦ ਜੀ, ਹਾਂਜੀ ਆਪਣੇ ਆਪਣੇ ਮੋਬਾਈਲਾਂ ਦੀਆਂ ਲਾਈਟਾਂ ਬਾਲ ਲਓ, ਦੇਖੀ ਜਾਏਗੀ, ਅਸੀਂ ਨਾ ਤਸੱਲੀਆਂ ਦੇਣੇ ਇੱਕ ਦੂਸਰੇ ਨੂੰ। ਅੱਛਾ ਮੁਦੱਸਰ ਵੀ, ਮੈਂ ਨਹੀਂ ਇੰਜ ਫੜ ਲਓ ਆਪਣੇ ਆਪਣੇ ਮੂੰਹ 'ਚ, ਲਓ ਜੀ ਨਾਜ਼ਰੀਨ। ਅੱਛਾ ਅਸੀਂ ਤਸੱਲੀਆਂ ਦੇਣੇ ਕਿ ਮੈਂ ਉਹ ਮੈਨੂੰ ਕਹਿ ਰਿਹਾ ਇੰਜ ਫੜਨਾ, ਇੰਜ ਮੂੰਹ ਤੇ ਮਾਰ ਲਾਈਟ, ਇੰਜ ਆ ਉਹ ਨਾ ਮੈਨੂੰ ਮੁਦੱਸਰ ਕਹਿੰਦਾ ਉਹਦੀ ਦੁਕਾਨ ਤੇ ਮੈਂ ਗਿਆ ਤੇ ਮੈਨੂੰ ਕਹਿੰਦਾ, ਮੈਂ ਕਿਹਾ ਯਾਰ ਉਹਦੇ ਸਾਹਮਣੇ ਅਸੀਂ ਨਹੀਂ ਜਾ ਸਕਣਾ, ਉਹ ਭਾਈ ਹੋਰ ਵਾ ਉਹਦਾ ਭਾਈ ਦੁਨੀਆ ਤੇ ਨਾਮ ਆ ਯੇ ਵੋ, ਕਹਿੰਦਾ ਯਾਰ ਕੱਖ ਵੀ ਨਹੀਂ ਤੈਨੂੰ ਕਿੰਨੀਆਂ ਗੱਲਾਂ ਹੁੰਦੀਆਂ। ਮੈਂ ਕਿਹਾ ਯਾਰ ਗੱਲਾਂ ਤੇ ਆਪਾਂ ਮੁੱਕਦੀਆਂ ਨੀ, ਕਹਿੰਦਾ ਆਪਾਂ ਰੁਕਣਾ ਹੀ ਨਹੀਂ, ਜਿਹੜੀ ਆਈ ਮੂੰਹ 'ਚ ਕਰੀ ਜਾਣੀ ਆ, ਬਸ ਇਹ ਵਾ ਕਿ ਇੱਕ ਵਾਰੀ ਦੱਸਣਾ ਜਾਨੀ ਨੂੰ ਕਿ ਮਲਾਈਆ ਬਾਜ ਕੋ ਮੁੰਡੇ ਹੈਗੇ ਨੇ ਠੀਕ ਆ। ਤੇ ਮੁਦੱਸਰ ਚੁੱਕਿਆ ਉਸਤਾਦ ਜੀ, ਬੜਾ ਅੱਛਾ ਜ਼ੇਨ ਸੀ ਉਹਦਾ, ਬੜਾ ਅੱਛਾ ਆਰਟਿਸਟ ਸੀ ਉਹ ਨਾ, ਮੈਨੂੰ ਕਹਿੰਦਾ ਇੱਕ ਵਾਰੀ, ਮੈਂ ਕਿਹਾ ਉਸਤਾਦ ਜੀ ਉਹਨੂੰ ਨਹੀਂ, ਤੈਨੂੰ ਪਤਾ ਉਹਨੇ ਲਾਹ ਫੜਾ ਕੇ ਹੱਥ ਫੜਾ ਦੇਣੀ ਆ ਤੇ ਪੂਰੀ ਦੁਨੀਆ 'ਚ ਚੱਲਣਾ, ਕਹਿੰਦਾ ਕੁਛ ਉਸਤਾਦ ਜੀ ਜਦੋਂ ਤੁਹਾਡੇ ਸਾਹਮਣੇ ਗਏ ਆ ਬਾ ਖੁਦਾ ਕੋਈ 150 ਗੱਲ ਯਾਦ ਸੀ ਉਹਦੇ 'ਚ 150 ਕੀ ਰਹਿ ਗਈ। ਅੱਛਾ ਜੀ ਚਲੋ ਭਾਜੀ, ਹੁਣ ਤੇਰਾ ਇਕੱਲੇ ਦਾ ਹੀ 30 ਮਿੰਟ ਦਾ ਪ੍ਰੋਗਰਾਮ ਹੋ ਗਿਆ। ਬੋਲਿਆ ਇਹ ਇਹਨਾਂ ਨੇ, ਇਹਨਾਂ ਦੇ ਇੱਕ ਬੈਗ ਤੇ ਨਾ ਇੱਕ ਬੰਦਾ ਸੀਗਾ ਉਹਦਾ ਨਾਮ ਸੀ ਮੁਸਤਫਾ, ਹਾਂ ਉਸ ਬੱਚੇ ਨੇ ਇੰਨੀ ਸਟਰਗਲ ਕੀਤੀ ਕੈਮਰਾਮੈਨਾਂ ਨੂੰ, ਕਦੇ ਦਾਵਤਾਂ ਕਰ ਰਿਹਾ ਕਦੇ ਕਿਤੇ ਕਰ ਰਿਹਾ, ਕਿਉਂ ਇਹਨਾਂ ਦੋਵਾਂ ਨੂੰ ਲਿਆਉਣ ਵਾਸਤੇ। ਅੱਛਾ ਠੀਕ ਹੈ, ਉਹ ਇਹਨਾਂ ਨੂੰ ਲੈ ਕੇ ਗਿਆ, ਇਹ ਹੁੰਦਾ ਸਾਨ ਫਰਾਮੋਸ਼, ਉਹਦਾ ਇੱਕ ਵਾਰੀ ਨਹੀਂ ਜ਼ਿਕਰ ਕੀਤਾ ਇਹਨੇ। ਓਕੇ ਉਹ ਭਾਈ ਉਹਦਾ ਵੀ ਬਹੁਤ ਸ਼ੁਕਰੀਆ, ਥੈਂਕ ਯੂ ਜਿਹੜਾ ਇਹਨੂੰ ਲੈ ਕੇ ਆ ਗਿਆ। ਤੁਸੀਂ ਭੈਣ ਕੀ ਕਰਦੇ ਸੀ ਪਹਿਲੇ? ਮੈਂ 2-3 ਜੌਬਾਂ ਕੀਤੀਆਂ। ਓਕੇ ਚਲੋ, ਹਾਂਜੀ ਫੈਸਲ ਸਾਹਿਬ ਤੁਸੀਂ। ਪਤਾ ਕੀ ਗੱਲ ਉਸਤਾਦ ਜੀ, ਮੈਂ ਇਸ ਤੋਂ ਪਹਿਲੇ ਜਿੱਥੇ ਵੀ ਸੀ ਬਹੁਤ ਖੁਸ਼ ਸੀ। ਤੂੰ 2-3 ਕਿਹੜੀਆਂ ਜੌਬਾਂ ਕੀਤੀਆਂ? ਜਲਦੀ ਦੱਸੀ ਦਾ ਹੁੰਦਾ ਨਾ ਵੀ ਮੈਂ ਇੱਥੇ 2-3 ਜੌਬਾਂ ਦਾ ਮਤਲਬ ਇਹ ਹੈ ਕਿ ਉਹ ਮੁਖਤਸਰ ਹੀ ਆ। ਪਹਿਲੇ ਸਾਡਾ ਰਿਕਸ਼ਾ ਸੀ, ਮੇਰੇ ਅੱਬੂ ਰਿਕਸ਼ਾ ਚਲਾਉਂਦੇ ਸੀ, ਦਿਨ ਨੂੰ ਉਹ ਚਲਾਉਂਦੇ ਸੀ, ਰਾਤ ਨੂੰ ਮੈਂ ਚਲਾਉਂਦਾ। ਹਾਂਜੀ ਕਿਹੜਾ ਆਟੋ? ਆਟੋ ਤੂੰ ਰਿਕਸ਼ਾ ਚਲਾਉਂਦਾ ਸੀ? ਹਾਂਜੀ ਠੀਕ ਹੈ। ਮਰੇ ਤੇਰੇ ਰਿਕਸ਼ੇ 'ਚ ਸਲੰਸਰ ਇੱਥੇ ਲੱਗਾ ਹੁੰਦਾ ਸੀ ਔਰ ਰਾਤ ਨੂੰ ਚਲਾਉਂਦਾ ਸੀ।
200 रुपया मेरी जिम्मेदारी सी के घर देना रोजाना 200 मैं घंटे पेट्रोल कट के बचत ਉਹ ਮੈਂ 1.5-2 ਘੰਟੇ ਚ ਬਾਅਦ ਚੋਂ ਸਨੋਕਰ ਖੇਡ ਰਹੇ ਇੱਧਰ ਫਿਰ ਰਹੇ ਹਾਂ ਉਹ ਗੱਲ ਆ ਜਿਹੜੀ ਮੈਂ ਇਹਨੂੰ ਕੱਲ ਕਹੀ ਸੀ ਕਿ ਭੈਣ ਅਗਰ ਇਹ 200 ਸੀ ਨਾ ਉਹਨੇ ਜ਼ਿਹਨ ਚ ਬਣਾਇਆ 200 ਚ ਕਰਦਾ ਰਿਹਾ ਅਗਰ ਇਹ 2 ਘੰਟੇ 3 ਘੰਟੇ ਹੋਰ ਚਲਾਉਂਦਾ ਤੇ ਇਹ 600-700-800 ਦੀ ਦਿਹਾੜੀ ਲੇਕਿਨ ਉਹਨੂੰ ਆਰਡਰ ਸੀ ਕਿ 200 ਕਮਾਉਣਾ 200 ਕਮਾ ਘਰ ਆਉਂਦਾ ਰਿਹਾ ਹੁਣ ਇਹ ਬੰਦਾ ਗੱਲ ਕਵੇ ਕਿ ਵਕਤ ਤੋਂ ਪਹਿਲੇ ਤੇ ਕਿਸਮਤ ਤੋਂ ਜ਼ਿਆਦਾ ਨਹੀਂ ਮਿਲਦਾ ਤੇ ਕਿੱਦਾਂ ਤੁਸੀਂ ਇੱਥੇ ਇਹ ਗੱਲ ਪੂਰੀ ਕਰੋਗੇ ਮੈਂ ਨਹੀਂ ਇਹ ਕਿਹਾ ਦੱਸੋ ਇੱਕ ਗੱਲ ਕਰ ਰਿਹਾ ਕਿਸਮਤ ਤੇਰੀ ਤੇ ਲਈ ਫਿਰਦੀ ਸੀ ਮਗਰ ਮਗਰ ਕੇ ਭਾਈ ਚਲਾ ਔਰ ਤੂੰ ਨਹੀਂ ਚਲਾਉਂਦਾ ਤੂੰ ਸਨੋਕਰ ਤੇ ਜਾ ਕੇ ਉਹ ਚ ਵੀ ਜਿਹੜਾ ਤੂੰ ਆਪ ਕੋ ਤੇਰੇ ਕੋ ਸੀ ਉਹ ਵੀ ਲਾਦ ਨੂੰ ਦੇਣਾ ਸੀ ਤੇ ਐਸ ਇਹ ਗੱਲ ਹੁੰਦੀ ਹੈ ਕਿਸਮਤ ਨੇ ਮੈਨੂੰ ਰਕਸ਼ੇ ਦੇ ਵਿੱਚ 3,000-3,000 ਦੀ ਵੀ ਦਿਹਾੜੀ ਲਵਾਈ ਅੱਛਾ ਜੀ ਲੋਕੀ ਬਟਵਾ ਭੁੱਲ ਜਾਂਦੇ ਨਹੀਂ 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 ਮੁਹਤਰਮਾ ਬੇਨਜ਼ੀਰ ਜਿਸ ਦਿਨ ਸ਼ਹੀਦ ਹੋਏ ਨੇ ਨਾ ਮੈਂ ਉਹ ਰਕਸ਼ਾ ਚਲਾ ਰਿਹਾ ਸੀ ਅਚਾਨਕ ਹੀ ਸਾਰਾ ਸ਼ਹਿਰ ਨਾ ਪੁਰਾਣਾ ਵਾ ਸਾਰਾ ਸ਼ਹਿਰ ਬੰਦ ਹੋ ਗਿਆ ਹੁਣ ਲੋਕੀ ਸੜਕਾਂ ਤੇ ਪੈਦਲ ਫਿਰ ਰਹੇ ਆ ਕੋਈ ਸਵਾਰੀ ਨੀ ਲੱਭ ਰਹੀ ਇੱਕ ਸਵਾਰੀ ਆਲਰੇਡੀ ਮੇਰੇ ਨਾਲ 200 ਵਾਲੀ ਬੈਠੀ ਆ ਦੂਸਰੀ ਕਹਿੰਦੀ ਮੈਨੂੰ ਭਾਵਾਂ ਇਹਦੀ ਝੋਲੀ ਚ ਪਾ ਦੇ ਪਰ ਬਾਲ ਹੈ ਉਹ 3-3 ਸਵਾਰੀਆਂ 1,000-1,000 ਰੁਪਏ ਚ ਮੈਂ ਜਾ ਰਿਹਾ ਉਹ ਸੜਕਾਂ ਅੱਗਾਂ ਲੱਗੀਆਂ ਨੇ ਮੈਂ ਗਲੀਆਂ ਗੁਲੀਆਂ ਚੋਂ ਵਾੜ ਕੇ ਲੋਕਾਂ ਨੂੰ ਉਹਨਾਂ ਦੇ ਘਰ ਪਹੁੰਚਾਇਆ ਗੁੱਜਰ ਬਾਦਸ਼ਾਹ ਟਾਈਪ ਨਾਲ ਮੇਰੇ ਅੱਬੂ ਦਾ ਨਾਮ ਹੁੰਦਾ ਸੀ ਬਾਬਾ ਗੁੱਜਰ ਰਕਸ਼ੇ ਦੀ ਦੁਨੀਆਂ ਚ ਉਹ ਬਾਬਾ ਮਸ਼ਹੂਰ ਸੀ ਲੋ ਭਾਈ ਉਸ ਤੋਂ ਬਾਅਦ ਫਿਰ ਮੈਂ ਇੱਕ ਜੋਬ ਕੀਤੀ ਅੱਬੂ ਨੇ ਕਿੰਨੀ ਦੇਰ ਰਕਸ਼ਾ ਚਲਾਇਆ ਟੋਟਲ ਲਾਈਫ ਉਹਨਾਂ ਨੇ ਲਾਈਫ ਚ 10 ਸਾਲ ਚਲਾਇਆ ਆਪਣੇ ਕੋਲ ਉਸਤਾਦ ਜਵੇਦ ਨੀ ਇਹਦੇ ਵਾਲਦ ਸਾਹਿਬ ਨੇ ਵੀ ਰਕਸ਼ਾ ਚਲਾਇਆ ਔਰ ਮੈਂ ਤੁਹਾਨੂੰ ਇੱਕ ਬੜੀ ਖੂਬਸੂਰਤ ਗੱਲ ਦੱਸਦਾ ਇੱਕ ਨਾ ਬਹੁਤ ਖੂਬਸੂਰਤ ਸ਼ਖਸੀਅਤ ਗੁਜ਼ਰੀ ਹੈ ਸਾਡੇ ਫੈਸਲਾਬਾਦ ਦੀ ਉਹਨਾਂ ਦਾ ਨਾਂ ਸੀ ਸੂਫੀ ਬਰਕਤ ਸਾਹਿਬ ਜੀ ਬਹੁਤ ਅੱਛਾ ਅੱਛਾ ਉਹਨਾਂ ਦਾ ਕੀ ਖੂਬਸੂਰਤੀ ਸੀ ਕਿ ਕਦੇ ਨਹੀਂ ਉਹਨਾਂ ਨੇ ਆਪਣੇ ਕਿਸੇ ਮਤਲਬ ਉਹਨਾਂ ਨੂੰ ਕਿਹਾ ਜਿਹੜੇ ਰਿਟਾਇਰ ਫੌਜੀ ਸੀ ਮੇਰਾ ਖਿਆਲ ਆ ਆਰਮੀ 'ਚ ਸੀ ਅਤੇ ਉਸ ਤੋਂ ਬਾਅਦ ਉਹਨਾਂ ਨੇ ਪ੍ਰੈਕਟੀਕਲ ਯਾਨੀ ਕਿ ਕੀਤਾ ਉਸ ਉਸਤਾਦ ਜਵੇਦ ਦੇ ਜਿਹੜੇ ਵਾਲਦ ਸਾਹਿਬ ਸੀ ਨਾ ਰੈਡਰ ਉਹਨਾਂ ਦੇ ਕੋਲ ਗਏ ਅਤੇ ਉਹ ਕੀ ਉਹਨਾਂ ਦਾ ਇੱਕ ਹੋਰ ਸਟਾਈਲ ਬੜਾ ਅੱਛਾ ਸੀ ਕਿ ਉਹਨਾਂ ਨੇ ਕੀ ਕਰਨਾ ਕਿ ਸਾਰੇ ਬੈਠੇ ਨੇ ਨਾ ਉਹਨਾਂ ਦੇ ਕੋਲ ਅਤੇ ਕੋਈ ਬੰਦਾ ਤੂੰ ਚਲਾ ਗਿਆ ਕਿ ਕੰਮ ਨਹੀਂ ਹੈਗਾ ਬਾਬਾ ਜੀ ਇਹ ਉਹਨਾਂ ਨੇ ਇਹ ਨਹੀਂ ਕਹਿਣਾ ਕਿ ਜਾ ਅੱਲਾ ਕਰਮ ਕਰੇਗਾ ਉਹਦੇ 'ਚ ਰੁਪਈਆ 2,000 ਪਾ ਜਾ ਆਹ ਕਰ ਦੇ ਜਾਂ ਉੱਥੋਂ ਤੇਲ ਇੱਥੇ ਨਹੀਂ ਉਹਨਾਂ ਨੇ ਸਾਰਿਆਂ ਨੂੰ ਕਹਿਣਾ ਵੀ ਲਿਆਓ ਰੁਪਈਆ 500-500 800-800 ਦਿਓ ਸਾਰਿਆਂ ਨੂੰ ਜਿੰਨਾ ਜਿੰਨਾ ਹੈਗਾ ਉਹ ਜਿਹੜੇ 30-35-40 ਬੰਦੇ ਬੈਠੇ ਹੋ ਕਿਸੇ ਨੇ ਵਿੱਚੋਂ 10,000 ਵੀ ਦੇ ਦੇਣਾ ਕਿਸੇ ਨੇ 1,000 ਦੇ ਦੇਣਾ ਕਿਸੇ ਉਹਨਾਂ ਨੇ ਇੱਕ ਚੀਜ਼ ਕੋਈ ਵੀ ਐਸੀ ਰਕਸ਼ਾ ਜਾਂ ਚਿੰਗਚੀ ਜਾਂ ਕੋਈ ਐਸੀ ਦੁਕਾਨ ਵਾਸਤੇ ਉਹਨਾਂ ਨੇ ਕਹਿਣਾ ਕਿ ਅੱਲਾ ਫੜ ਪਾ ਅਤੇ ਨਾਲ 5 ਵਕਤ ਦੀ ਨਮਾਜ਼ ਪੜ੍ਹ ਅਤੇ ਨਾਲ ਐ ਅੱਲਾ ਨੂੰ ਯਾਦ ਕਰ ਅਤੇ ਫਿਰ ਅਸੀਂ ਦੁਆ ਇਨਸ਼ਾਲਾ ਮੈਂ ਦੁਆ ਕਰਾਂਗਾ ਅੱਲਾ ਪਾਕ ਤੈਨੂੰ ਬਰਕਤ ਦੇ ਇਸ ਤਰ੍ਹਾਂ ਦੇ ਬਜ਼ੁਰਗ ਸੂਫੀ ਬਰਕਤ ਸਾਹਿਬ ਅਤੇ ਖੈਰ ਉਹ ਨਾ ਜਵੇਦ ਵਾਲਾ ਸਾਹਿਬ ਗਏ ਸੇਮ ਇੱਦਾਂ ਹੀ ਉਹਨਾਂ ਨੇ ਵੀ ਕੀਤਾ ਉਹਨਾਂ ਨੇ ਕਿਹਾ ਰਕਸ਼ਾ ਚਲਾ ਅਤੇ ਹੁਣ ਉਹ ਕਹਿੰਦਾ ਮੇਰੇ ਅੱਬੂ ਨੂੰ ਰਕਸ਼ਾ ਪਤਾ ਹੀ ਨਹੀਂ ਉਹਨਾਂ ਨੇ ਕਿਹਾ ਤੂੰ ਚਲਾ ਅੱਲਾ ਬਰਕਤ ਪਾਏਗਾ ਅਤੇ ਬੇਈਮਾਨੀ ਕੁਛ ਨਹੀਂ ਕਰਨੀ ਝੂਠ ਨਹੀਂ ਬੋਲਣਾ ਕੁਛ ਨਹੀਂ ਕਰਨਾ ਲਓ ਜੀ ਉਸ ਰਕਸ਼ੇ ਦੇ ਵਿੱਚ ਇੰਨੀ ਅੱਲਾ ਨੇ ਬਰਕਤ ਪਾਈ ਕਿ ਉਹਨਾਂ ਨੇ ਮੁਹੰਮਦਪੁਰੇ ਨੁੱਕਰ ਵਾਲਾ ਆਪਣਾ ਮਕਾਨ ਗੁਲਸਤਾਨ ਰੋਡ 'ਤੇ ਦੁਕਾਨਾਂ ਇਹ ਵੋ ਸਾਰਾ ਕੁਛ ਉਸ ਰਕਸ਼ੇ ਦੇ ਵਿੱਚ ਇਸ ਤੋਂ ਮੈਨੂੰ ਉਹ ਯਾਦ ਆ ਗਈ ਅਤੇ ਮੈਂ ਤੁਹਾਨੂੰ ਉਹਦਾ ਗੱਲ ਦੱਸੀ ਅੱਛਾ ਫਿਰ 10 ਸਾਲ ਰਕਸ਼ਾ ਚਲਾਇਆ 10 ਸਾਲ ਉਹਨਾਂ ਨੇ ਰਕਸ਼ਾ ਚਲਾਇਆ ਇਸ ਦੌਰਾਨ ਉਹਨਾਂ ਨੇ ਮਕਾਨ ਵਗੈਰਾ ਬਣਾਤਾ ਸਾਨੂੰ ਸੈਟ ਹੋ ਠੀਕ ਹੈ ਫਿਰ ਮੈਂ ਇੱਕ ਜੋਬ ਕੀਤੀ ਇੱਕ ਫਲੋਰ ਮਿਲ 'ਚ ਅਕਾਊਂਟੈਂਟ ਦੀ 3-4 ਸਾਲ ਉਹ ਕੀਤੀ ਉਸ ਤੋਂ ਬਾਅਦ ਮੈਨੂੰ ਲਿਖਣ ਲੁਖਣ ਦਾ ਸ਼ੌਕ ਸੀ ਅਤੇ ਮੈਂ ਲਿਖਦਾ ਰਹਿੰਦਾ ਸੀ ਅਤੇ ਤੁਹਾਡਾ ਮੈਂ ਬੱਟ ਅਤੇ ਭੱਟੀ ਵੀ ਰਕਸ਼ੇ ਦੇ ਦੌਰ 'ਚ ਦੇਖੀ ਚਾਹ ਵਾਲੀ ਦੁਕਾਨ 'ਤੇ ਮੈਂ ਬੈਠਾ ਸੀ ਚਾਹ ਪੀ ਰਿਹਾ ਨਾਲ ਰਕਸ਼ਾ ਚਲਾ ਕੇ ਪੈਸੇ ਪੂਸੇ ਜੇਬ 'ਚ ਸੀ ਪਹਿਲਾਂ ਘੁੱਟ ਲਾ ਰਿਹਾ ਉੱਧਰੋਂ ਇੱਕ ਡਾਇਲੋਗ ਆਇਆ ਅਤੇ ਅੱਜ ਚਾਹ ਮਾਰ ਮੈਂ ਹੈਰਾਨ ਪਹਿਲਾ ਐਕਸਪੀਰੀਅੰਸ ਹੀ ਐਸੀ ਉਹ ਕੋਮੇਡੀ ਇੱਦਾਂ ਦੀ ਹੈ ਹੀ ਨਹੀਂ ਸੀ ਹੋਰ ਤਰ੍ਹਾਂ ਦੀ ਸੀ ਉਹ ਦੂਸਰਾ ਘੁੱਟ ਲਾਇਆ 3 ਮੇਰੀਆਂ ਨਿਕਲੀਆਂ ਉਹ ਮੈਂ ਕਿਹਾ ਚਾਹ ਰੱਖ ਕੇ ਵੇਖਣ ਵਾਲੀ ਸ਼ਾਇਦ ਅਤੇ ਮਤਲਬ ਤੁਹਾਡਾ ਪਤਾ ਉਦੋਂ ਚੱਲ ਗਿਆ ਸੀ ਕਿ ਡੱਬਿੰਗ ਕੀਤੀ ਨਾਮ ਦਾ ਵੀ ਨਹੀਂ ਸੀ ਪਤਾ ਸ਼ੋਅ 'ਚ ਪਹਿਲੀ ਵਾਰੀ ਤੂੰ ਕਿੱਦਾਂ ਆਇਆ ਸੀ ਕਿਹੜੇ ਸ਼ੋਅ 'ਚ ਆਇਆ ਸੀ ਉਹਦਾ ਵੀ ਲਿੰਕ ਲਾਉਣਾ ਹਾਂਜੀ 2019 ਫਸਟ ਜਨਵਰੀ ਦਾ ਸ਼ੋਅ ਸੀ ਅਤੇ ਅਸੀਂ ਬੈਠੇ ਸੀ ਬਾਸ ਹੁਣੀ ਸਾਰੇ ਹੀ ਅਤੇ ਨਾ ਨਵਾਂ ਸਾਲ ਚੜ੍ਹਨਾ ਸੀ 2019 ਅਤੇ ਫੇਸਬੁੱਕ 'ਤੇ ਤੁਸੀਂ ਇੱਕ ਪੋਸਟ ਲਾਈ ਸੀ ਕਿ ਅੱਜ ਫਲਾਣੀ ਜਗ੍ਹਾ 'ਤੇ ਅਸੀਂ ਰਿਕਾਰਡਿੰਗ ਆ ਜਾਓ ਸ਼ੁਗਰ ਮੇਲਾ ਲਾਈਏ ਮੈਂ ਇਹਨਾਂ ਨੂੰ ਕਿਹਾ ਚੱਲੀਏ ਇਹ ਵੀ ਨਾਲ ਸੀ ਹਾਂਜੀ ਇਹ ਵੀ ਨਾਲ ਤੇ ਤੁਸੀਂ ਵੀ ਪਹਿਲੇ ਜੁਗਤ ਬਾਰੇ ਇਦਾਂ ਕਰਦੇ ਸੀ ਉਹ ਸਾਡਾ ਤੇ ਹੋਰ ਕੋਈ ਕੰਮ ਹੀ ਨਹੀਂ ਸੀ ਓਕੇ ਓਕੇ ਤੇ ਜੁਗਤੋ ਜੁਗਤੀ ਅਸੀਂ ਆ ਗਏ ਉੱਥੇ ਭਾਈ ਨੂੰ ਦੇਖਿਆ ਪੂਰਾ ਮੇਲਾ ਲੱਗਿਆ ਹੁਣ ਅਸੀਂ ਡਰੇ ਵੀ ਕਿ ਯਾਰ ਕਿਹੜੀ ਜਗ੍ਹਾ ਤੇ ਸੀ ਕੋਹੇਨੂਰ ਚਾਏ ਖਾਨ ਚਾਏ ਸ਼ਾਏ ਕੈਫੇ ਤੇ ਕੋਹੇਨੂਰ ਚਾਏ ਸ਼ਾਏ ਤੇ ਚਾਏ ਸ਼ਾਏ ਕੈਫੇ ਤੇ ਉਹ ਬਾਅਦ ਚ ਆਏ ਤੁਸੀਂ ਜਦੋਂ ਉਹ ਸੀ ਕਿ ਵੀ ਅਸੀਂ ਆਪਣਾ ਕੋਈ ਇਵੈਂਟ ਕਰ ਰਹੇ ਹਾਂ 2019 ਦਾ
ਪਹਿਲਾ ਦਿਨ ਚੜ੍ਹਨਾ ਸੀ ਨਵੇਂ ਸਾਲ ਦਾ ਸ਼ੋਅ ਸੀ ਨਵੇਂ ਸਾਲ ਦਾ ਸ਼ੋਅ ਸੀ ਅਸੀਂ ਚਾਏ ਸ਼ਾਇਦ ਕਰਨਾ ਸੀ ਉਦੋਂ ਤੁਸੀਂ ਆਏ ਸੀ ਪਹਿਲੀ ਵਾਰੀ ਪਹਿਲੀ ਵਾਰੀ ਜਦੋਂ ਤੂੰ ਕਿਹਾ ਸੀ ਕਿ ਇਹਨੂੰ ਜਿੰਨ ਚਿੰਬੜ ਗਏ ਤੇ ਏਡਾ ਮਾੜਾ ਇਹਨਾਂ ਨਾਲ ਬਾਹਰ ਆਏ ਹਾਂਜੀ ਹਾਂਜੀ ਉਹ ਪਹਿਲੇ ਵਾਰੀ ਆਇਆ ਸੀ ਅੱਛਾ ਜਿਹੜਾ ਸਾਰੇ ਲੋਕ ਪਹਿਲਾਂ ਸਮਝਦੇ ਉਹ ਖਿਆਮ ਤੇ ਸੀ ਇਕਬਾਲ ਸਟੇਡੀਅਮ ਲੇਕਿਨ ਉਹ ਦੂਸਰਾ ਸੀ ਓਕੇ ਅੱਛਾ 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 ਹਾਂਜੀ ਤੇ ਅਬਾਸ ਨੂੰ ਮੈਂ ਪਹਿਲੇ ਵਿੱਚ ਧੱਕਾ ਦਿੱਤਾ ਕਿ ਤੂੰ ਜਾ ਉਦੋਂ ਮੈਂ ਬਹੁਤ ਤੇਜ਼ ਸੀ ਭਾਇਆ ਇਹਨਾਂ ਚੋਂ ਮੈਂ ਇਹ ਕਿਤੇ ਵੀ ਜਾਂਦੇ ਸੀ ਨਾ ਇਹ ਮੈਨੂੰ ਵੀ ਬਹੁਤ ਅੱਗੇ ਤੇ ਮੈਂ ਉੱਥੇ ਡਰ ਗਿਆ ਫੁੱਲ ਮੈਂ ਕਿਹਾ ਮੈਨੂੰ ਤੂੰ ਭਲਾ ਉੱਦਾਂ ਇੱਟ ਮਾਰ ਦੇ ਅੱਗੇ ਨਹੀਂ ਮੈਂ ਜਾਣਾ ਸਿਸਟਮ ਤੇ ਵੇਖ ਇਹਨਾਂ ਨੇ ਭਾਈ ਮੈਨੂੰ ਨਾ ਤਿੰਨਾਂ ਜਾਣਿਆਂ ਨੇ ਬੜੇ ਹਿਸਾਬ ਨਾਲ ਉੜਿਆ ਮੇਰਾ ਪੁੱਤ ਉੜਿਆ ਉੜਿਆ ਮੈਨੂੰ ਪਹਿਲੇ ਗੱਲ ਸੁਣੀ ਸੀ ਮੈਂ ਕਿਹਾ ਮੈਨੂੰ ਜਾਣਦੇ ਨੇ ਉੱਤੋਂ ਭਾਈ ਨੇ ਅੱਲਾ ਵੱਲੋਂ ਹੀ ਮੈਂ ਗਿਆ ਤੇ ਭਾਈ ਨੇ ਮੈਨੂੰ ਕਿਹਾ ਅਸਲਾਮ ਅਲੈਕੁਮ ਸਰ ਉਹ ਪ੍ਰੋਗਰਾਮ ਦੇ ਫਲੋ ਚ ਮੈਂ ਕਿਹਾ ਵੇਖਿਆ ਕਿੰਨੀ ਇੱਜ਼ਤ ਕਰ ਉਦੋਂ ਮੈਂ ਇਹਨਾਂ ਦੇ ਕੋਲੋਂ ਨਾ ਇੱਕ ਕਰੈਕਟਰ ਨੂੰ ਬਚਾਇਆ ਸੀ ਹਾਂਜੀ ਹਾਂਜੀ ਪਤਾ ਨਾ ਤੁਹਾਨੂੰ ਬਿਲਕੁਲ ਮੈਂ ਇਹਨਾਂ ਨੇ ਰੋਲ ਦੇਣਾ ਸੀ ਉਹਨੂੰ ਮੈਂ ਉਹਦੀ ਜਿਹੜੀ ਬਣੀ ਸੀ ਨਾ ਇਹਨਾਂ ਨੇ ਸਿੱਟ ਦੇਣੀ ਸੀ ਥੱਲੇ ਮੈਂ ਦੋ ਨਹੀਂ ਨਹੀਂ ਰਹਿਣ ਦੇ ਨਾਂ ਕੀ ਦੱਸਣਾ ਰਹਿਣ ਦੇ ਦੋ ਕਰੈਕਟਰ ਦੋ ਇਹਨਾਂ ਨੇ ਗੱਲਾਂ ਕੀਤੀਆਂ ਨੇ ਤੇ ਮੈਂ ਇਹਨਾਂ ਦਾ ਹਿਸਾਬ ਲਾ ਲਿਆ ਮੈਂ ਕਿਹਾ ਇਹਨਾਂ ਨੇ ਮਾਰ ਦੇਣਾ ਇਹਨੂੰ ਤੇ ਮੈਂ ਉਹਨੂੰ ਕੀ ਕਰਨਾ ਇੱਕ ਗੱਲ ਕਰਾ ਕੇ ਮੈਂ ਕਹਿਣਾ ਚੱਲ ਪਿੱਛੇ ਨਿਕਲ ਜਾਣਾ ਫਿਰ ਉਹਨੇ ਆਉਣਾ ਮੈਂ ਇੱਕ ਗੱਲ ਕਰਾ ਕੇ ਮੈਂ ਕਹਿਣਾ ਨਿਕਲ ਜਾ ਪਿੱਛੇ ਮੈਂ ਇਹਨਾਂ ਦਾ ਇੱਕ ਖਿਲਾਰਿਆ ਹੀ ਨਹੀਂ ਉਹਨੂੰ ਨਹੀਂ ਖਿਲਾਰਿਆ ਇਸ ਤਰ੍ਹਾਂ ਹੀ ਮੈਂ ਕਿਹਾ ਇਦਾਂ ਨੂੰ ਬਚਾਇਆ ਸੀ ਤੇ ਖੈਰ ਚਲੋ ਅੱਛਾ ਉਸਤਾਦ ਜੀ ਤੁਸੀਂ ਇੰਨੇ ਲੋਕਾਂ ਨੂੰ ਮਾਸ਼ਾਅੱਲਾ ਸਪੋਰਟ ਕੀਤਾ ਜਾਂ ਇੰਨੇ ਲੋਕਾਂ ਨੂੰ ਲਿਆਂਦਾ ਯਾਰ ਇੱਕ ਮਿੰਟ ਠਹਿਰ ਜਾਣਾ ਪਹਿਲੇ ਉਧਰ ਤੇ ਪੁੱਛ ਲੈ ਯਾਰ ਤੁਹਾਡਾ ਜਿੰਨਾ ਤਾਂ ਵੈਸੇ ਬੈਠਕ ਜੋ ਜਾਣਾ ਸੀ ਉੱਥੇ ਬੈਠਕ ਹੀ ਬਹਿ ਕਰ ਲਾਂਗੇ ਅੱਛਾ ਵੈਸੇ ਤਾਂ ਨਹੀਂ ਤੁਹਾਡੇ ਵਾਲ ਵੀ ਅਸੀਂ ਆਉਣਾ ਸੀ ਇਧਰ ਤੇ ਆਏ ਨਹੀਂ ਮੇਰੀ ਗੱਲ ਸੁਣ ਕੋਈ ਮਹਿਫਲ ਹੋਵੇ ਕੋਈ ਕਵਾਲੀ ਕੋਈ ਗੱਲਬਾਤ ਜਿੱਥੇ ਜ਼ਿਆਦਾ ਆਰਟਿਸਟ ਹੋਣ ਐਂਡ ਤੇ ਕੌਣ ਹੁੰਦਾ ਹੁੰਦਾ ਕਾਫੀ ਜਿਹੜਾ ਮੇਨ ਹੁੰਦਾ ਜਿਹੜਾ ਮੇਨ ਹੁੰਦਾ ਲੋਕੀ ਕਹਿੰਦੇ ਇਹਨਾਂ ਨੂੰ ਪਹਿਲੇ ਪਹਿਲੇ ਸਾਰਿਆਂ ਨੂੰ ਗਵਾ ਲਓ ਪੜਾ ਲਓ ਸਰ ਐਂਡ ਤੇ ਫਿਰ ਜਨਾਬ ਸਭ ਤੋਂ ਪਹਿਲੀ ਜੋਬ ਜਿਹੜੀ ਮੈਂ ਮਤਲਬ ਸਭ ਤੋਂ ਪਹਿਲਾਂ ਕੀਤੀ ਉਹ ਮੈਂ ਚਿਕਨ ਦਾ ਕੰਮ ਕੀਤਾ ਮੁਰਗੇ ਦਾ ਅੱਛਾ ਇਹ ਕੀ ਮਤਲਬ ਮਤਲਬ ਮੁਰਗੇ ਦਾ ਚਿਕਨ ਦਾ ਦੁਕਾਨ ਤੇ ਦਿਹਾੜੀ ਦੇ ਚੱਕਰ ਚੋਂ ਮੈਨੂੰ ਵੱਡੇ ਗੋਸ਼ਤ ਵਾਲੇ ਕਹਿੰਦੇ ਆ ਜੇ ਤੂੰ 3,000 ਰੁਪਇਆ ਇੱਕ ਦਿਨ ਦਾ ਓਕੇ ਆ ਮੈਂ ਕਿਹਾ ਠੀਕ ਹੈ ਹੁਣ ਅਸੀਂ ਉਹ 1.5 ਕਿਲੋ ਵਾਲਾ ਜਾਨਵਰ ਕਰਨ ਵਾਲੇ ਉਹ ਭਾਈ ਮੈਂ ਚਲਾ ਗਿਆ 3 ਘੰਟੇ ਲਾਏ ਭਾਵੇਂ ਬਾਹਾਂ ਮੇਰੇ ਕੋਲ ਛੁਰੀ ਨਾ ਭਰਨਾ ਹੋਵੇ ਮੈਂ 3 ਘੰਟਿਆਂ ਬਾਅਦ ਮੈਂ ਕਿਹਾ ਮੈਂ ਬਾਹਰੋਂ ਆਇਆ 1 ਮਿੰਟ ਜ਼ਰਾ ਹੋ ਕੇ ਮੈਂ ਆ ਗਿਆ ਉਹ ਕਸਾਈ ਨੇ ਬਾਅਦ ਚੋਂ ਫੋਨ ਕੀਤਾ ਮੈਂ ਕਿਹਾ ਭਾਈ ਮੈਨੂੰ ਗਾਂ ਕਈ ਜਾਨਵਰ ਹੀ ਬਹੁਤ ਭਾਰੇ ਫੜਦੇ ਅੱਛਾ ਫਿਰ ਉਸ ਤੋਂ ਬਾਅਦ ਉਸ ਤੋਂ ਬਾਅਦ ਲੂਮਾ ਦਾ ਕੰਮ ਕੀਤਾ ਮੈਂ ਆਪਣੇ ਲੂਮਾ ਦੇ ਕੀ ਇਹ ਮੇਰੇ ਪਾਪਾ ਮਾਸਟਰ ਸੀ ਅੱਬੂ ਮੇਰੇ ਅੱਛਾ ਲੂਮਾ ਦੇ ਸੁਪਰਵਾਈਜ਼ਰ ਆ ਉਹਨਾਂ ਨੇ ਤਕਰੀਬਨ 22-23 ਸਾਲ ਤੂੰ ਲੂਮਾ ਦੇ ਕੀ ਕੀਤਾ ਮੈਂ ਉਹਨਾਂ ਦੇ ਨਾਲ ਜਾਂਦਾ ਸੀ ਉਹ ਕਹਿੰਦੇ ਸੀ ਤੂੰ ਬਸ ਨਾਲ ਹੀ ਜਾਇਆ ਕਰਨਾ ਵਾ ਉਹਨਾਂ ਨੇ ਯਾਨੀ ਕਿ ਮੈਨੂੰ ਲੂਮਾ ਦੀ ਜਾਚ ਸਿਖਾਉਣੀ ਸੀ ਮੈਂ ਕੋਈ 3 ਕੁ ਮਹੀਨੇ ਗਿਆ ਵਾਂ ਫਿਰ ਨਹੀਂ ਗਿਆ ਚਲਾ ਲੈਣਾ ਸੀ ਜਦੋਂ ਮੈਨੂੰ ਉਹਨਾਂ ਨੇ ਕਿਹਾ ਨਾ ਵੀ ਤੂੰ ਹੁਣ ਆਪਣਾ ਕਰਿਆ ਕਰਨਾ ਵਾ ਫਿਰ ਮੈਂ ਜਾਣਾ ਹੀ ਛੱਡ ਫਿਰ ਉਸ ਤੋਂ ਬਾਅਦ ਉੱਥੇ ਇੱਕ ਫੈਕਟਰੀ 'ਚ ਵੀ ਕਰਦਾ ਰਿਹਾ ਹਾਂਜੀ ਉਹ ਫਿਰ ਮੈਂ ਉਹ ਬਾਅਦ ਚੋਂ ਇਹ ਸਟਿਚਿੰਗ ਦਾ ਸਾਡੇ ਨਾ ਬੜੇ ਵਾਕੇ ਹੋਏ ਸਾਡੇ ਲਾਗੇ ਇੱਕ ਮਹੱਲਾ ਵਾ ਉੱਥੇ ਨਾ ਕਹਿੰਦੇ ਜੀ ਬੈਨਰ ਲੱਗ ਗਏ ਟੂਰਨਾਮੈਂਟ ਜੁਗਤਾਂ ਦਾ ਝੁੱਗੀਓ ਵੀ ਮੁੰਡੇ ਆਣੇ ਨਿਸ਼ਾਤਾਬਾਦ ਦੇ ਵੀ ਮੁੰਡੇ ਇਧਰੋਂ ਵੀ ਮੈਂ ਤੇ ਇਹ ਭਾਈ ਅਸੀਂ ਆਪੋ ਚ ਨਾ ਰਾਬਤਾ ਕੀਤਾ 5-6 ਜਾਣਿਆਂ ਦੀ ਨਾ ਟੀਮ ਕਹਿੰਦੇ ਹੋਣੀ ਆ ਪੂਰੀ 6-6 ਜਾਣਿਆਂ ਦੀ ਅਸੀਂ ਭਾਈ ਓਕੇ ਕੀਤਾ 6 ਜਾਣੇ ਆਪਣੇ ਪੂਰੇ ਕੀਤੇ ਉੱਥੇ ਇੰਤਜ਼ਾਮੀਆਂ ਨੂੰ ਮਿਲੇ ਕਹਿੰਦੇ ਜੀ ਓਕੇ ਆ 10,000 ਨਾਮ ਆ ਤੁਸੀਂ ਜਿੱਤੋਗੇ ਅਸੀਂ ਕਿਹਾ ਠੀਕ ਹੈ ਉਹ ਭੈਣ ਜਿੱਦਣ ਟੂਰਨਾਮੈਂਟ ਸੀ ਨਾ ਕੋਈ ਵੀ ਨਹੀਂ ਆਈ ਟੀਮ ਕੋਈ ਵੀ ਨਹੀਂ ਆਈ ਉਹਨਾਂ ਨੇ ਸਾਡੇ ਚੋਂ ਹੀ 3-3 ਖਿਲਾਰ ਕੇ ਨਾ 3 ਉੱਧਰ ਖਿਲਾਰ ਕੇ 3 ਉੱਧਰ ਕਹਿੰਦਾ ਤੁਹਾਡਾ ਹੀ ਟੂਰਨਾਮੈਂਟ ਸਾਨੂੰ 5,000 ਦੇ ਦਿੱਤਾ ਕਹਿੰਦੇ ਜਾਓ 2 ਘੰਟੇ ਉਹ ਹਰ ਸਾਲ ਨਾ ਛੱਤ ਤੇ ਆਪਣੇ ਤੇ ਬਾਰਬਿਊ ਕਰਦੇ ਸੀ ਤੇ ਨਾਲ ਨਾ ਇਦਾਂ ਦੀ ਪਾਰਟੀ ਸਾਨੂੰ ਇੱਕ ਵਾਰੀ ਬੁਲਾ ਲਿਆ ਤੇ ਡਰਾਈ ਜਾਣ ਕਹਿੰਦੇ ਡਰਾਮਿਆਂ ਵਾਲੇ ਮੁੰਡੇ ਆ ਰਹੇ ਐਸ ਵਾਰੀ ਨਹੀਂ ਤੁਹਾਡੀ ਗੱਲ ਚੱਲੀ ਅਸੀਂ ਡਰੇ ਬੈਠੇ ਉਹ ਡਰਾਮਿਆਂ ਵਾਲੇ ਆਏ ਆ ਫਰੀਦ ਸਾਹਿਬ ਉਹਨਾਂ ਨੂੰ ਇੰਨੀ ਕੁ ਜੁਗਤ ਮਾਰੀ ਆ ਉਹ ਮੋਟਰਸਾਈਕਲਾਂ ਤੇ ਚੱਲੇ ਆ ਅਸੀਂ ਮੋਟਰਸਾਈਕਲ ਉਹਨਾਂ ਦੇ ਮਗਰ ਲਾਤੀਆਂ ਉਹਨਾਂ ਦੇ ਮਗਰ ਜੁਗਤਾਂ ਕਰਦੇ ਜਾ ਰਹੇ ਮਿੰਨੇ ਚੌਕ ਤੱਕ ਭਾਈ ਉਹਨਾਂ ਨੂੰ ਕਹੀਏ ਉਹ ਕਹਿੰਦੇ ਭਾਈ ਮੰਨ ਇਹ ਤੁਹਾਨੂੰ ਕੌਣ ਸੀ ਗਏ ਕੌਣ ਸੀ ਪਤਾ ਨਹੀਂ ਕੌਣ ਸੀ ਅੱਛਾ ਜੀ ਲਓ ਜੀ ਫਾਈਨਲ ਫੈਸਲਾ ਰਾਮੇ ਸਾਹਿਬ ਉਸਤਾਦ ਜੀ ਹਾਂਜੀ ਪ੍ਰੀਤ ਉਸਤਾਦ ਜੀ ਨੂੰ ਪੁੱਛੇ ਯਾਰ ਤੂੰ ਅੱਛਾ ਯਾਰ ਤੂੰ ਨਹੀਂ ਉਹ ਮੈਂ ਬਾਅਦ ਚ ਮੈਨੂੰ ਪੁੱਛ ਲੈਣਾ ਫਾਈਨਲ ਤੂੰ ਦੱਸ ਇਹ
ਤੇਰਾ ਇਸ ਇੱਥੇ ਆਉਣ ਤੋਂ ਪਹਿਲੇ ਪਹਿਲੇ ਕੀ ਤੁਹਾਡਾ ਸਿਸਟਮ ਸੀ ਬਾਪ ਅੱਬੂ ਦੇ ਨਾਲ ਜਾਂ ਕਾਰੋਬਾਰੀਆਂ ਕੀ ਹਿਸਾਬ ਸੀ? ਇਹਨਾਂ ਕੋਲ ਦੋ ਸੱਪ ਹੁੰਦੇ ਸੀ ਉਸਤਾਦ ਜੀ, ਮਹੱਲਿਆਂ 'ਚ ਤਮਾਸ਼ੇ ਯਾਰ ਉਹ ਬੋਲਿਆ ਉਹ ਚੁੱਪ ਕਰਕੇ ਉਹਨੇ ਸਾਰਿਆਂ ਨੇ ਨਹੀਂ ਦੋ ਨਹੀਂ ਨਹੀਂ ਅਫਰੀਦ ਸਾਹਿਬ ਨਹੀਂ ਨਹੀਂ ਆਹ ਪ੍ਰੋਗਰਾਮ ਮਾਸ਼ਾਅੱਲਾ ਬੜਾ ਅੱਛਾ ਹੋ ਰਿਹਾ, ਬਹੁਤ ਇੱਕ ਚੇਂਜ ਔਰ ਸਾਰਿਆਂ ਨੂੰ ਪਤਾ ਲੱਗੇਗਾ ਸੌਰੀ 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 ਤੁਹਾਡੀਆਂ ਔਕਾਤਾਂ ਕੀ ਸੀ। ਚਲੋ ਫੈਸਲ ਸਾਹਿਬ, ਤੁਸੀਂ ਥੀਏਟਰ ਤੋਂ ਪਹਿਲੇ ਬਾਪ ਸਾਹਿਬ ਬਾਪ ਵਾਲਦ ਸਾਹਿਬ ਦਾ ਕੀ ਬਿਜ਼ਨਸ ਸੀ, ਤੁਸੀਂ ਕੀ ਕੀ ਬਿਜ਼ਨਸ ਕੀਤੇ, ਫੈਮਿਲੀ ਬੈਕਗਰਾਉਂਡ ਕੀ ਸੀ, ਜ਼ਰਾ ਪਲੀਜ਼ ਦੱਸਿਆ ਜਾਏ ਸਾਨੂੰ। ਬਿਸਮਿਲ੍ਲਾ ਰਹਿਮਾਨ ਰਹੀਮ। ਸਭ ਤੋਂ ਪਹਿਲੇ ਨੰਬਰ 'ਤੇ ਉਸਤਾਦ ਜੀ, ਜਦੋਂ ਮੈਂ ਬਚਪਨ ਦੇ ਵਿੱਚ ਮੈਂ ਸ਼ਾਹ ਫੈਜ਼ਲ ਸਕੂਲ ਪੜ੍ਹਦਾ ਸੀਗਾ। ਕੈਮਰੇ ਕਿੰਨੇ ਰਹਿ ਗਏ ਕਾਰਡ? ਹਾਂ 12 ਮਿੰਟ, ਚਲੋ ਦੱਸੋ ਨਹਿਰ 'ਚ ਛਾਲ ਮਾਰਾਂ ਮਿੰਟ। ਅੱਛਾ, ਜਦੋਂ ਸਕੂਲ ਦੌਰ ਦੇ ਵਿੱਚ ਸੀ ਨਾ, ਤੇ ਉਦੋਂ ਹਨਾ ਬਜ਼ਮੇ ਅਦਬ ਹੁੰਦਾ ਸੀਗਾ ਉਦੋਂ। ਹਾਂ, ਜੁਮੇਰਾਤ ਦੀ ਛੁੱਟੀ ਹੁੰਦੀ ਸੀ, ਜੁਮੇ ਦੀ ਛੁੱਟੀ ਹੁੰਦੀ ਸੀ, ਫਰਾਈਡੇ ਦੀ ਬਜ਼ਮੇ ਅਦਬ ਹੁੰਦਾ ਸੀ ਜੁਮੇਰਾਤ ਨੂੰ, ਤੇ ਅਸੀਂ ਬਜ਼ਮੇ ਅਦਬ ਕਰਦੇ ਹੁੰਦੇ ਸੀ। ਉੱਥੋਂ ਮੈਨੂੰ ਸ਼ੌਕ ਪਿਆ, ਫਿਰ ਸ਼ਬਦ ਦੇ ਡਰਾਮਾ ਟੀਵੀ 'ਤੇ ਚੱਲਦਾ ਹੁੰਦਾ ਸੀ, ਉੱਥੋਂ ਮੈਨੂੰ ਜ਼ਿਆਦਾ ਸ਼ੌਕ ਹੋਇਆ ਮਸਤਾਨਾ ਸਾਹਿਬ ਦਾ ਅੰਕਲ ਕਿਉਂ, ਉਹਦੇ 'ਚ ਬੜਾ ਹਿੱਟ ਸੀਗਾ। ਠੀਕ ਹੈ, ਉੱਥੋਂ ਫਿਰ ਉਸਤਾਦ ਜੀ ਸਿਲਸਿਲਾ ਸ਼ੁਰੂ ਹੋਇਆ ਫਿਰ ਮੇਰਾ, ਫਿਰ ਮੈਂ 6ਵੀਂ 'ਚ ਦਾਖਲ ਹੋਇਆ। ਅੱਛਾ, ਠੀਕ ਹੈ ਯਾਰ ਫਰੀਦ, ਕੀ ਤਕਲੀਫ ਆ ਯਾਰ। ਛੇਵੀਂ ਵਾਰਡ 'ਚ ਦਾਖਲ ਹੋਇਆ, ਇਹਨੇ ਕਿਹਾ ਜੀ, ਇਹਦੇ ਅੱਬੇ ਨੇ ਕਿਹਾ ਜੀ ਕਿੱਥੇ ਸਾਡਾ ਵਾਰਡ ਕਿਹੜਾ, ਉਹਨੇ ਕਿਹਾ ਜੀ 6ਵਾਂ, ਇਹ 6ਵੀਂ ਵਾਰਡ 'ਚ। ਅੱਛਾ, ਤੁਸੀਂ ਫਿਰ 6ਵੀਂ ਉਸਤਾਦ ਜੀ, ਉੱਥੋਂ ਮੈਂ ਨਾ ਅੱਬੂ ਮੇਰੇ ਕਹਿੰਦੇ ਹੁੰਦੇ ਸੀ ਬੇਟਾ ਬਿਜ਼ਨਸ ਕੀ ਕਰਨਾ ਤੂੰ, ਮੈਂ ਕਹਿੰਦਾ ਹੁੰਦਾ ਸੀ ਮੈਂ ਐਕਟਰ ਬਣਨਾ ਉਸਤਾਦ ਜੀ। ਯਾਰ ਫਰੀਦ ਕੀ ਤਕਲੀਫ ਕਰਦੇ ਨਾ, ਸ਼ੁਗਲੀ ਗੱਲ ਤੇ ਹਾਸਾ ਨਿਕਲ ਗਿਆ। ਕਿਹੜੀ ਸ਼ੁਗਲੀ ਗੱਲ ਕੀਤੀ ਉਹਨੇ, ਗੱਲ ਹੋਈ ਬਿਜ਼ਨਸ ਉਹਨਾਂ ਦੇ ਕੀ ਹੋ ਸਕਦਾ ਯਾਰ, ਸੁਣ ਤੇ ਲਾਣਾ ਤੂੰ। ਅੱਛਾ, ਮੇਰੇ ਮੈਂ ਨਹੀਂ ਬੈਠਾ, ਮੇਰੇ ਬੂ ਸ਼ੁਰੂ ਤੋਂ ਜਰਨਲਿਸਟ ਸੀਗੇ। ਠੀਕ ਹੈ, ਅੱਛਾ, ਮੈਂ ਜਨਮ ਕਹਿਣਾ, ਮੇਰਾ ਸਾਰਾ ਖਾਨਦਾਨ ਦਾ ਤਾਲੁਕ ਸਿਆਸਤ ਨਾਲ ਸੀ, ਮੈਨੂੰ ਨਾ ਛੇੜ, ਤੇਰੀ ਮਿਹਰਬਾਨੀ ਨਾ ਯਾਰ ਫਰੀਦ ਨਾ ਬਣ ਕਿਸੇ ਆਸਤ ਨੂੰ ਤਾਂ ਜੀ। ਖੈਰ, ਤੇਰੇ ਡੈਡ ਸਿੰਘਾਂ ਦੇ ਡੰਡਿਆਂ 'ਚ ਬੋਲਿਆ। ਅੱਛਾ, ਮੈਨੇ ਡੰਡਿਆਂ ਦੀ ਗੱਲ ਨਹੀਂ ਕੀਤੀ। ਅੱਛਾ, ਰਿਸ਼ਤੇਦਾਰਾਂ ਦਾ ਸਿਆਸਤ ਨਾਲ ਵੀ ਵਿੱਚੋਂ ਮੈਂ ਦੌੜ ਕੇ ਤੇ ਮੈਂ ਕਿਹਾ ਜੀ ਮੈਂ ਐਕਟਰ ਬਣਨਾ। ਓਕੇ, ਠੀਕ ਹੈ, ਠੀਕ, ਲੇਕਿਨ ਮੈਂ ਤਲੀਮ ਅੱਗੇ ਜਾਰੀ ਰੱਖੀ। ਅੱਬੂ ਕਹਿੰਦੇ ਪਹਿਲੇ ਤਲੀਮ ਜਾਰੀ ਰੱਖ। ਅੱਛਾ, ਤੇ ਅਸੀਂ ਵੀ ਕਿਸੇ ਨੂੰ ਕਵਾਂਗੇ। ਕੰਮ ਕੀ ਸੀ ਤੁਹਾਡਾ ਉਦੋਂ? ਮੈਂ ਉਸ ਤਾਂ ਹੀ ਪੜ੍ਹਦਾ ਸੀ ਸਿਰਫ। ਨਹੀਂ, ਫੈਮਿਲੀ ਦਾ ਕੀ ਕੰਮ? ਫੈਮਿਲੀ ਦਾ ਮੈਂ ਤੁਹਾਨੂੰ ਦੱਸ ਦਿੰਦਾ ਨਾ ਕਿ ਮੈਨੂੰ ਨਹੀਂ, ਮੈਂ 50 ਰੁਪਏ ਲੈ ਕੇ ਜਾਂਦਾ ਹੁੰਦਾ ਸੀਗਾ ਸਕੂਲੇ ਬਚਪਨ ਦੇ ਵਿੱਚ। ਠੀਕ, ਕਿਹੜੇ ਸਾਲ 'ਚ? 87 85 86। ਮੈਂ 1987-88 'ਚ, ਹਾਂ 88-99-90 ਇਹਦੀ ਦੌਰਾ, ਮੈਂ ਗੌਰਮੈਂਟ ਇਸਲਾਮੀਆ ਸਕੂਲ ਗੁਰਾਨਕਪੁਰੇ ਪੜ੍ਹਦਾ ਸੀ 6ਵੀਂ 'ਚ, ਯਾਨੀ ਕਿ ਮੈਂ ਉੱਥੇ ਗਿਆ ਸੀ। ਤੇ 2 ਰੁਪਏ ਨੀਲਾ ਨੋਟ ਹੁੰਦਾ ਸੀ, 2 ਵਾਲਾ, ਜਿਹੜਾ ਮੇਰੇ ਅੱਬੂ ਮੈਨੂੰ ਦਿੰਦੇ ਸੀ 2 ਰੁਪਏ। ਸੁਣ ਲਾ, ਮੈਂ ਧੇਲੀ ਦੀ ਫਲਾਣਾ, ਚੁਆਨੀ ਦੀ ਨਾਨ ਟਿੱਕੀ, ਧੇਲੀ ਦੇ ਆਲੂ ਛੋਲੇ ਤੇ ਨਾਲ ਫਿਰ ਗੋਲ ਗੱਪੇ, 2 ਰੁਪਏ ਨਹੀਂ ਸੀ ਮੁੱਕਦੇ, ਤੇ ਉਹ ਉਦੋਂ 50 ਰੁਪਏ ਲੈ ਕੇ ਜਾਂਦਾ ਸੀ। ਓਏ, 50 ਰੁਪਏ ਤੇ ਕਮਲੇ ਉਦੋਂ ਮਾਸਟਰਾਂ ਨੂੰ ਨਹੀਂ ਸੀ ਮਿਲਦੇ। ਨਹੀਂ ਨਹੀਂ, ਇਹ ਗਨ ਪੁਆਇੰਟ ਤੇ ਲੈ ਕੇ ਜਾਂਦੇ 50 ਰੁਪਏ। ਮੈਂ ਤਾਂ ਦੱਸ ਨਹੀਂ ਯਾਰ, 50 ਰੁਪਏ ਲੈ ਕੇ ਕਿੱਥੋਂ ਜਾਂਦਾ ਸੀ, ਉਹ ਹੁੰਦੇ ਕਿੱਥੇ ਸੀ ਮੈਨੂੰ ਇਹ ਦੱਸ। ਓਹੋ, ਸੋਰੀ, 5 ਰੁਪਏ ਤੇਰਾ ਮੇਰਾ ਵਾਅਦਾ, ਮੇਰੇ ਕਾਫੀ ਡਾਇਰੈਕਟਰ ਵਾਕਫ ਹੈਗੇ ਨੇ। ਮੈਂ ਖੈਰ ਉਸਤਾਦ ਜੀ ਫਿਰ ਮੈਟ੍ਰਿਕ ਕੀਤਾ, ਮੈਟ੍ਰਿਕ ਤੋਂ ਬਾਅਦ ਅੱਬੂ ਕਹਿੰਦੇ ਬੇਟਾ ਇੰਪੋਰਟ ਐਕਸਪੋਰਟ ਦਾ ਬਿਜ਼ਨਸ ਕਰ ਲੈ। ਠੀਕ ਹੈ, ਮੈਂ ਨਾ ਅੱਬੂ ਫਿਰ ਗਿਆ, ਮੈਂ ਫਰੀ ਤੇਰੇ ਮੋਬਾਈਲ ਮਾਰ ਦੇਣੀ ਭਾਈ, ਉਹ ਹਟਾ ਦਿਆ, ਚਵਲਾ ਮਾਰਦਾ ਹੁੰਦਾ ਮੈਂ ਯਾਰ। ਫਰੀਦ ਯਾਰ, ਮੈਂ ਸੀਰੀਅਸ ਗੱਲ ਕਰ ਰਿਹਾ ਵਾਂ ਯਾਰ, ਤੂੰ ਸ਼ੋਅ ਹੀ ਸਮਝ ਲੈ ਯਾਰ। ਉਹ ਮੈਨੂੰ ਪਤਾ ਯਾਰ, ਐਕਸਪੋਰਟ, ਮੈਨੂੰ ਇੰਪੋਰਟ ਐਕਸਪੋਰਟ ਮੈਨੂੰ ਪਤਾ। ਉਸ ਦੌਰ 'ਚ ਮੈਂ ਵੀ ਸੀ, ਇਹਦੇ ਬੁਣੇ ਨੂੰ ਇੱਕ ਲੈ ਕੇ ਦਿੱਤਾ ਸੀ, ਇੱਕ ਔਜ਼ਾਰ, ਇੱਕ ਮਸ਼ੀਨ ਲਾ ਕੇ ਦਿੱਤੀ ਸੀ ਇੰਪੋਰਟ ਐਕਸਪੋਰਟ ਵਾਲੀ, ਉਹ ਕਾਫੀ 6-7 ਫੁੱਟ ਲੰਮੀ, ਤੇ ਅੱਗੋਂ ਇੰਨੀ ਕਿ ਨਾ ਉਹਦੇ ਉੱਪਰ ਇੰਜ ਕਰਕੇ ਚੱਪੂ ਟਾਈਪ ਬਣਿਆ ਹੁੰਦਾ ਸੀ, ਪਿੱਛੇ ਉਹਦੇ ਸਿਕਿਉਰਟੀ ਹੁੰਦੀ ਸੀ। ਇਹ ਫਿਰ ਜਿਹੜੀ ਮੁਹੱਲੇ ਦੀ ਸਾਈਡ ਤੇ ਇੱਕ ਨਦੀਆ ਹੁੰਦੀ ਨਾ, ਉਹਦੇ ਅੰਦਰ ਇੰਪੋਰਟ ਕਰਦਾ ਸੀ ਉਹਨੂੰ, ਤੇ ਫਿਰ ਉਹਦੇ ਚੋਂ ਐਕਸਪੋਰਟ ਕਰਕੇ ਤੇ ਸਾਈਡ ਤੇ ਸਾਰਾ ਗੋਦਾਮ 'ਚ ਮਾਲ ਸੁੱਟੀ ਜਾ ਰਿਹਾ ਹੁੰਦਾ। ਅੱਛਾ, ਫਿਰ ਉਸ ਗੋਦਾਮ 'ਚੋਂ ਕਈ ਵਾਰੀ ਇਹਨੂੰ ਸਹੀ ਜੂਸ ਦਾ ਡੱਬਾ ਵੀ ਲੱਭ ਜਾਂਦਾ। ਅੱਛਾ, ਉਹ ਇੰਪੋਰਟ ਐਕਸਪੋਰਟ ਤੋਂ ਬਾਅਦ ਫਿਰ ਸਰ ਜੀ, ਮੈਂ ਫਿਰ ਅੱਬੂ ਨੂੰ ਮੈਂ ਕਿਹਾ, ਮੈਂ ਕਿਹਾ ਅੱਬੂ ਜੀ ਮੈਂ ਐਕਟਰ ਬਣਨਾ। ਅੱਛਾ, ਠੀਕ ਹੈ ਨਾ। ਅੱਬੂ ਕਹਿੰਦੇ ਚੱਲ ਪੁੱਤਰ ਫਿਲਮ ਬਣ ਜਾ, ਕਹਿੰਦੇ ਬੇਟਾ ਚੱਲ ਯਾਰ ਤੁਸੀਂ ਇਹ ਬਕਵਾਸ ਨਾ ਕਰੋ ਯਾਰ, ਉਹਦੀ ਗੱਲ ਸੁਣ ਲਓ ਯਾਰ, ਤੁਹਾਡੀ ਬੋਲਿਆ ਕਿਤੇ ਯਾਰ, ਜ਼ਿਆਦਤੀ ਕਰ ਰਹੇ ਤੁਸੀਂ ਯਾਰ। ਅੱਛਾ, ਫਿਰ ਅੱਬੂ ਕਹਿੰਦੇ, ਪਹਿਲਾਂ ਤੂੰ ਮੇਰੇ ਨਾਲ ਵੇਖ ਕੇ ਗੱਲ ਕਰ, ਤੂੰ ਇਹਨਾਂ ਨਾਮ ਵੇਖ। ਠੀਕ, ਫਿਰ ਅੱਬੂ ਕਹਿੰਦੇ ਕਿ ਬੇਟਾ ਇਸ ਤਰ੍ਹਾਂ ਕਰ, ਚੱਲ ਇੱਕ ਤੂੰ ਸਾਡੀ ਮੰਨ ਲੈ, ਇੱਕ ਅਸੀਂ ਤੇਰੀ ਮੰਨ ਲੈਂਦੇ ਹਾਂ,
ਮੈਂ ਕਿਹਾ ਜੀ ਮੇਰੀ ਤੇ ਐਕਟਰ ਹੀ ਆ, ਮੈਂ ਤੇ ਐਕਟਰ ਬਣਨਾ, ਫਨਕਾਰ ਬਣਨ ਦੀ ਕੋਸ਼ਿਸ਼ ਕਰਨੀ, ਮੈਂ ਹਾਸੇ ਵੰਡਨੇ ਲੋਕਾਂ ਦੇ ਸਾਣ। ਕਹਿੰਦੇ ਚੱਲ ਯਾਰ ਇੱਕ ਮੇਰੀ ਕਾਮੇਡੀਅਨ ਨਹੀਂ ਬਣਨਾ ਤੂੰ। ਹਾਂਜੀ ਉਸਤਾਦ ਜੀ। ਓਕੇ ਅੱਬੂ ਕਹਿੰਦੇ ਕੋਸ਼ਿਸ਼ ਤਾਂ ਕਰ ਰਿਹਾ ਨਾ। ਅੱਛਾ ਫਿਰ ਫਿਰ ਅੱਬੂ ਮੈਨੂੰ ਕਹਿੰਦੇ ਕਿ ਬੇਟਾ ਤੂੰ ਇਸ ਤਰ੍ਹਾਂ ਕਰ ਕੇ ਤੂੰ ਹੁਣ ਕੋਈ ਸਰਕਾਰੀ ਜੋਬ ਕਰ ਲੈ ਤੇ ਉਸ ਤੋਂ ਬਾਅਦ ਸ਼ਾਮ ਨੂੰ ਡਰਾਮੇ ਕਰ, ਜੋ ਮਰਜ਼ੀ ਕਰ, ਸਾਨੂੰ ਕੋਈ ਇਤਰਾਜ਼ ਨਹੀਂ। ਅੱਛਾ ਯਾਨੀ ਥੀਏਟਰ ਤੇਰਾ ਸੀ ਜ਼ੇਨ। ਥੀਏਟਰ ਉਸਤਾਦ ਜੀ। ਓਕੇ ਸਟਾਰਟ ਵੀ ਮੇਰਾ ਥੀਏਟਰ ਹੀ ਸੀ। ਓਕੇ ਸਰਕਾਰੀ ਜੋਬ ਕੀਤੀ ਫਿਰ? ਮੈਂ ਤੁਹਾਨੂੰ ਦੱਸ ਨਾ। ਅੱਛਾ ਫਿਰ ਸਰਕਾਰੀ ਜੋਬ ਦੇ ਵਿੱਚ ਮੈਂ ਗਿਆ, ਮੈਂ ਪੇਪਰ ਵਗੈਰਾ ਦਿੱਤੇ, ਲਾਹੌਰ ਗਿਆ, ਨਾਲ ਮੇਰੇ ਦੋਸਤ ਸੀ ਅਕੀਲ ਤੇ ਸਜਾਦ ਭਾਈ। ਖਾਕਰੋਬ ਦੀ? ਠੀਕ ਨਹੀਂ ਨਹੀਂ ਖਾਕਰੋਬ ਨਹੀਂ ਸੀ, ਰੇਲਵੇ ਦੇ ਵਿੱਚ ਪੁਲਿਸ ਦੇ ਵਿੱਚ। ਠੀਕ ਹੈ, ਰੇਲਵੇ ਦੇ ਵਿੱਚ ਪੁਲਿਸ ਦੇ ਵਿੱਚ? ਰੇਲਵੇ ਦੀ ਪੁਲਿਸ ਹੁੰਦੀ ਉਸਤਾਦ ਜੀ। ਅੱਛਾ ਰੇਲਵੇ ਦੀ ਲੈਦਾ ਪੁਲਿਸ ਹੁੰਦੀ। ਉਹਦੇ ਵਿੱਚ ਯਾਨੀ ਕਿ ਮੈਨੂੰ ਕਿਹਾ, ਮੈਂ ਨਾ ਅੱਬੂ ਨੂੰ ਕਿਹਾ, ਮੈਂ ਕਿਹਾ ਅੱਬੂ ਜੀ ਮੈਂ ਨਹੀਂ ਕਰਨੀ ਜੋਬ, ਕਿਉਂਕਿ ਸਾਡੀ ਉੱਥੇ ਲੜਾਈ ਹੋ ਗਈ। ਯਾਰ ਉਹਨਾਂ ਨੇ ਵੇਖ ਨਾ ਆਪਣਾ 5-5 ਮਿੰਟ 'ਚ ਸਾਰਾ ਕੁਝ ਸੁਣਾਤਾ, ਤੂੰ ਤੇ ਮਾਮਾ ਇੱਥੇ ਸਵੇਰ ਪਾਏਗਾ, ਇੱਕ ਇੱਕ ਕਦਮ ਤੂੰ ਦੱਸਣ ਲਿਆ। ਚਲੋ ਠੀਕ ਹੋ ਗਿਆ, ਕਦਮ ਰਹਿਣ ਦਿਓ। ਆਹੋ ਮੈਨੂੰ ਮੈਂ ਸੁੱਤਾ ਸੀ, ਮੈਂ ਰਜ਼ਾਈ ਅੰਜ ਕੀਤੀ, ਸਾਹਮਣੇ ਮੈਨੂੰ ਇੱਕ ਚੀਜ਼ ਨਜ਼ਰ ਆਈ, ਮੈਂ ਥੋੜਾ ਜਿਹਾ ਉੱਠਣ ਦੀ। ਏਦਾਂ ਤੇ ਤੂੰ ਆਪਣੀ ਜ਼ਿੰਦਗੀ ਜਿੰਨੀ ਤੇਰੀ ਉਮਰ ਆ ਤੇ 50 ਪ੍ਰੋਗਰਾਮ ਲੱਗ ਜਾਣੇ ਜੇ 22 ਸਾਲ ਤੂੰ ਅੱਗੇ ਦੱਸਣਾ। ਅੱਛਾ ਫੇ ਤੂੰ ਥੀਏਟਰ ਕਰਨ ਲੱਗ ਪਿਆ? ਗੱਲ ਥੀਏਟਰ ਨਹੀਂ, ਮੇਰੇ ਅੱਬੂ ਨੇ ਮੈਨੂੰ ਭੇਜਿਆ ਮੀਆਂ ਜਾਜ਼ ਨਾਸਰ ਸਾਹਿਬ ਕੋ, ਅੱਲਾ ਜਾਂਦਾ ਹੀ ਕੀ ਕਰਨ। ਉਹ ਡਾਇਰੈਕਟਰ ਹੁੰਦੇ ਸੀਗੇ, ਅੱਬੂ ਕਹਿੰਦੇ ਆ ਡਾਇਰੈਕਟਰ ਇਹਨਾਂ ਨੂੰ। ਅੱਛਾ ਯਾਰ ਉਹ ਕਿਸੇ ਨਾ ਤਰੀਕੇ ਨਾਲ ਤੂੰ ਥੀਏਟਰ ਤੇ ਚਲਾ ਗਿਆ ਯਾਰ, ਗੱਲ ਮਕਾ ਥੀਏਟਰ ਦਾ ਚਲਾ ਗਿਆ। ਅੱਛਾ ਫੇਰ ਉਸ ਮੈਂ ਪਹਿਲਾ ਡਰਾਮਾ ਕੀਤਾ, ਕਾਰੋਬਾਰ ਕੋਈ ਨਹੀਂ ਕੀਤਾ, ਕਾਰੋਬਾਰ ਮੈਂ ਤੁਹਾਨੂੰ ਦੱਸ ਨਾ। ਅੱਛਾ ਫਿਰ ਅੱਬੂ ਨੂੰ ਮੈਂ ਉਦੋਂ ਜਦੋਂ ਮੈਂ ਮੀਆਂ ਸਾਹਿਬ ਨੂੰ ਮਿਲ ਕੇ ਆਇਆ ਨਾ, ਉਹ ਕਹਿੰਦੇ ਕਿ ਮੇਰਾ ਅਗਲੇ ਹਫ਼ਤੇ ਡਰਾਮਾ ਸ਼ੁਰੂ ਹੋਣਾ। ਓ ਯਾਰ ਅਗਲੇ ਹਫ਼ਤੇ ਉਹਨਾਂ ਨੇ ਕਿਹਾ ਤੂੰ ਅਗਲੇ ਹਫ਼ਤੇ ਚਲਾ ਗਿਆ, ਯਾਰ ਡਰਾਮੇ ਤੂੰ ਸ਼ੁਰੂ ਕਰ ਲੈ, ਅੱਗੇ ਦੱਸ ਯਾਰ। ਅੱਗੇ ਮੈਂ ਫਿਰ ਵਾਪਸ ਘਰ ਆਇਆ ਵਾਂ, ਅੱਬੂ ਨੂੰ ਮੈਂ ਕਿਹਾ, ਉਹ ਕਹਿੰਦੇ ਅਗਲੇ ਹਫ਼ਤੇ, ਅੱਬੂ ਮੇਰੇ ਕਹਿੰਦੇ ਬੇਟਾ ਤੂੰ ਬਿਜ਼ਨਸ ਕਰ ਇੱਕ ਹੋਰ। ਠੀਕ ਹੈ ਅੱਬੂ ਕਹਿੰਦੇ ਮੇਰੇ ਕੋਲ ਬੇਟਾ 50 ਲੱਖ ਰੁਪਈਆ ਲੈ ਲੈ। ਠੀਕ ਹੈ ਉਸਤਾਦ ਜੀ, ਵੇਖ ਲਓ ਮੈਂ ਉਹਨਾਂ ਨੂੰ ਮਨਾ ਕੀਤਾ ਮੈਂ ਕਿਹਾ ਬੂਜੀ ਮੈਂ ਐਕਟਰ ਬਣਨਾ। ਅੱਛਾ ਫਿਰ ਕਹਿੰਦੇ ਚੱਲ ਯਾਰ ਇੱਕ ਮੈਂ ਤੇਰੀ ਮੰਨ ਲੈਣਾ, ਇੱਕ ਤੂੰ ਮੇਰੀ ਮੰਨ ਲੈ। ਮੈਂ ਕਿਹਾ ਬੂਜੀ ਮੇਰੀ ਤੇ ਇਹੀ ਸ਼ਰਤ ਹੈ ਕਿ ਮੈਂ ਐਕਟਰ ਬਣਨਾ। ਕਹਿੰਦੇ ਚੱਲ ਯਾਰ ਫਿਰ ਇੱਕ ਮੇਰੀ ਮੰਨ ਲੈ। ਮੈਂ ਕਿਹਾ ਹਾਂਜੀ। ਕਹਿੰਦੇ ਯਾਰ ਬਿਜ਼ਨਸ ਕਰ, 20 ਲੱਖ ਰੁਪਏ ਲੈ ਲੈ, ਕੋਈ ਅਪਾਰਟਮੈਂਟ ਪਾ ਲੈ, ਡਿਪਾਰਟਮੈਂਟ ਜਿਹੜਾ ਨਹੀਂ ਵੱਡਾ ਹੁੰਦਾ। ਆਹੋ ਯਾਰ ਆਹੋ ਠੀਕ ਹੈ ਉਹ ਪਾ ਲਾ। ਮੈਂ ਕਿਹਾ ਬੂਜੀ ਉਹਦੇ 'ਚ ਮੈਂ ਕੀ ਕਰਾਂਗਾ? ਕਹਿੰਦੇ ਉਹਦੇ 'ਚ ਗੱਡੀਆਂ ਵੇਚ। ਠੀਕ ਹੈ ਸ਼ੋਰੂਮ ਜਿਹੜਾ ਹੁੰਦਾ। ਫਿਰ ਮੇਰੇ ਅੱਬੂ ਕਹਿੰਦੇ ਸੀਗੇ ਬੇਟਾ ਇਸ ਤਰ੍ਹਾਂ ਕਰਕੇ ਤੂੰ ਚੀਨੀ ਦੀ ਫੈਕਟਰੀ ਪਾ ਲੈ। ਯਾਰ ਜਦੋਂ ਤੂੰ ਫੈਕਟਰੀ ਲੈ ਕੇ ਜਾਣਾ ਸਾਂ ਤੇ ਚੀਨੀ ਲੋਕੀ ਲੈ ਕੇ ਹੁੰਦੇ ਸੀ, ਇਹਦੀ ਫੈਕਟਰੀ ਚ ਚੀਨੀ ਪਾਉਂਦੇ ਸੀ, ਅੱਗੋਂ ਮਾਲ ਤਿਆਰ ਹੁੰਦਾ ਸੀ, ਫਿਰ ਤੀਲੇ ਚ ਮਾਲ ਲਾ ਕੇ ਉਹਨਾਂ ਨੂੰ ਦਿੰਦਾ ਸੀ। ਇਹ ਆਪਣੀ ਫੈਕਟਰੀ ਸਾਈਕਲ ਤੇ ਲੈ ਕੇ ਜਾ ਰਹੇ ਨੇ। ਸਾਈਕਲ ਨਹੀਂ, ਉਹਦੇ ਥੱਲੇ 3 ਪਹੀਏ ਹੁੰਦੇ, ਬੜੀ ਵੱਡੀ ਫੈਕਟਰੀ। ਉਹ ਭਲਾ ਬੰਦ ਕਿੱਦਾਂ ਹੋਈ? ਕਿੱਦਾਂ ਇਹਨਾਂ ਦੀ ਫੈਕਟਰੀ 'ਚ ਕਿਸੇ ਨੇ ਕਾਲੀਆਂ ਮਿਰਚਾਂ ਕਰਾ ਲਈਆਂ? ਨਹੀਂ ਨਹੀਂ ਸਹੀ ਗੱਲ ਹੈ, ਇਹਦੀ ਚੀਨੀ ਦੀ ਫੈਕਟਰੀ ਸੀ। ਫਿਰ ਮੈਂ ਨਹੀਂ, ਚੀਨੀ ਦੀ ਆਪਣੀ ਵੀ ਹੁੰਦੀ ਸੀ, ਯਾਨੀ ਕਿ ਇਹਨੇ ਕਿਹਾ ਮੇਰੀ ਮਿਲ ਦੀ ਚੀਨੀ ਲੈਣੀ ਆ ਕਿ ਆਪਣੀ? ਕਿ ਆਪਣੀ ਅਗਰ ਮੇਰੀ ਮਿਲ ਦੀ ਚੀਨੀ ਲੈਣੀ ਆ ਤੇ ਜਿਹੜਾ ਮਾਲ ਤਿਆਰ ਕਰਨਾ ਨਾ ਉਹ ਇੰਨੇ ਦਾ ਮਿਲੇਗਾ, ਅਗਰ ਚੀਨੀ ਤੁਸੀਂ ਆਪਣੀ ਲਿਆਉਣੀ ਆ ਤੇ ਫਿਰ ਮਾਲ ਤਿਆਰ ਇੰਨੇ ਦਾ ਮਿਲੇਗਾ। ਚੀਨੀਆਂ ਦਾ ਮਾਲ ਖਾਂਦੇ ਰਹੇ ਉਹ ਚੀਨੀ? ਅੱਛਾ ਫਿਰ ਅੱਬੂ ਮੈਂ ਅੱਬੂ ਨੂੰ ਕਿਹਾ, ਮੈਂ ਕਿਹਾ ਬੂਜੀ ਮੈਂ ਨਹੀਂ ਕਰਨਾ, ਮੈਂ ਐਕਟਰ ਹੀ ਬਣਨਾ। ਉਸਤਾਦ ਜੀ ਫਿਰ ਮੈਂ ਮੀਆਂ ਜਾਜ਼ ਨਾਸਰ ਸਾਹਿਬ ਕੋ ਗਿਆ, ਉਹ ਕਹਿੰਦੇ ਯਾਰ ਮੈਂ ਤੈਨੂੰ ਕਿਹਾ ਨਾ ਅਗਲੇ ਹਫ਼ਤੇ ਸ਼ੁਰੂ ਹੋਣਾ, ਫਿਰ ਮੈਂ ਵਾਪਸ ਆਇਆ, ਮੈਂ ਕਿਹਾ ਬੂਜੀ ਉਹ ਕਹਿੰਦੇ ਅਗਲੇ ਹਫ਼ਤੇ ਸ਼ੁਰੂ ਹੋਣਾ। ਅੱਬੂ ਕਹਿੰਦੇ ਫਿਰ ਬੇਟਾ ਇੱਕ ਤੂੰ ਆਪਣੀ ਬਣਾ ਲੈ, ਇੱਕ ਸਾਡੀ ਮੰਨ ਲੈ। ਮੈਂ ਕਿਹਾ ਬੂਜੀ ਮੇਰੀ ਤੇ ਇਹੀ ਹੈ ਕਿ ਮੈਂ ਐਕਟਰ ਬਣਨਾ। ਕਹਿੰਦੇ ਮੇਰਾ ਜ਼ੇਨ ਹੈ ਵਾ ਕਿ ਤੂੰ ਬਿਜ਼ਨਸਮੈਨ ਬਣੇ। ਮੈਂ ਕਿਹਾ ਬੂਜੀ ਬਿਜ਼ਨਸ ਕੀ ਕਰਾਂ? ਕਹਿੰਦੇ ਬੇਟਾ ਆਟੇ ਦੀ ਚੱਕੀ ਲਾ ਲੈ। ਹਾਂ ਵੱਡੇ ਪੈਮਾਨੇ ਤੇ ਲਾਈ, ਫਿਰ ਇਹਨੇ ਆਟਾ ਇਕੱਠਾ ਕਰੀ ਉਹਦੀ ਚੱਕੀ ਲਾਈ। ਆਹੋ ਇਹਨੇ ਕਿਹਾ ਕਿੱਦਾਂ ਅੱਬੂ ਜੀ ਉਹ ਕਿੱਦਾਂ ਲਾਵਾਂ? ਇਹਦੇ ਅੱਬੂ ਨੇ ਥੋੜਾ ਆਟਾ ਫੜਿਆ, ਉਹਨਾਂ ਨੇ ਕਿਹਾ ਚੱਕੀ ਵੱਢ ਤੇ, ਇਹਨੇ ਚੱਕੀ ਵੱਢੀ, ਉਹਨੇ ਕਿਹਾ ਜੀ ਆ ਆਟੇ ਦੀ ਚੱਕੀ ਲਾ। ਨਹੀਂ ਉਹਨਾਂ ਨੇ ਕਿਹਾ ਕਿ ਆਟੇ ਦੀ ਚੱਕੀ ਇਹ ਕਿ ਉਹ ਉੱਥੇ ਆਟਾ ਪਿਆ, ਬਸ ਤੂੰ ਚੱਕੀ ਲਾ ਕੇ ਲੈ ਆਣਾ। ਆਹੋ ਮੈਂ ਫਿਰ ਉਹ ਭਾਈ ਮੈਂ ਕਿਹਾ ਬੂਜੀ ਚੱਕੀ ਵਾਸਤੇ ਵੀ ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ 10-20 ਲੱਖ ਫੈਸਲ ਪੈਸੇ ਦੀ ਫਿਕਰ ਨਾ ਕਰ। ਮੈਂ ਅੱਬੂ ਨੂੰ ਕਿਹਾ, ਮੈਂ ਕਿਹਾ ਬੂਜੀ ਮੈਂ ਐਕਟਰ ਹੀ ਬਣਨਾ। ਉਹ ਫਿਰ ਅੱਬੂ ਨੇ ਮੈਨੂੰ ਡਾਇਰੈਕਟਰ ਕੋ ਭੇਜਿਆ, ਕਹਿੰਦੇ ਹੁਣ ਜਾ ਉਹਦੇ ਕੋਲ, ਮੇਰਾ ਕਹੀ ਹੁਣ। ਓ ਯਾਰ ਕਿੰਨਾ ਕਾਰਡ ਰਹਿ ਗਿਆ ਕੈਮਰੇ ਦਾ ਉਸਤਾਦ ਜੀ, ਜ਼ਹਿਰ ਮੈਂ ਤੁਹਾਨੂੰ ਦੱਸ ਰਿਹਾ, ਮੈਂ ਦੱਸ ਦਿੰਦਾ ਡਾਇਰੈਕਟਰ ਨੇ ਕਿਹਾ ਅਗਲੇ ਹਫ਼ਤੇ ਅਜਿਹੇ ਘਰ ਆ ਗਿਆ, ਇਹਨੇ ਆਪਣੇ ਅੱਬੂ ਨੂੰ ਕਿਹਾ ਕਿ ਮੈਂ ਐਕਟਰ ਹੀ ਬਣਨਾ। ਇਹਦੇ ਅੱਬੂ ਨੇ ਕਿਹਾ ਫਿਰ ਇੱਕ ਮੇਰੀ ਮੰਨ ਲੈ, ਇੱਕ ਆਪਣੀ ਬਣਾ ਲੈ, ਇਹਨੇ ਕਿਹਾ ਮੈਂ ਐਕਟਰ ਬਣਨਾ, ਉਹਨਾਂ ਨੇ ਕਿਹਾ ਫਿਰ ਠੀਕ ਹੈ ਤੂੰ ਇਦਾਂ ਕਰ। ਉਹਨਾਂ ਨੇ ਕਿਹਾ ਸੀਮਿੰਟ ਦੀ ਫੈਕਟਰੀ ਪਾ ਲੈ, ਸੀਮਿੰਟ ਦੀ ਫੈਕਟਰੀ। ਆਹੋ
ਕਹਿੰਦੇ ਉਹਨਾਂ ਨੇ ਮੈਨੂੰ ਸੀਮਿੰਟ ਦੀ ਫੈਕਟਰੀ ਦਾ ਕਿਹਾ ਆ, ਉਹ ਜਗ੍ਹਾ ਵੀ ਵੇਚ ਲਈ ਸੀ ਅਸੀਂ ਇੱਥੇ ਮੀਆਂ ਵਾਲੀ ਤੋਂ ਅੱਗੇ, ਸਾਡੀ ਦੀਨੇ ਜਿਹੜੀ ਨਾ ਜਗ੍ਹਾ ਹੈ ਵਾ ਦੋ ਮਰੱਬੇ, ਹਜੇ ਵੀ ਹੈ ਵਾ, ਲੇਕਿਨ ਉਹ ਅਸੀਂ ਜਾਂਦੇ ਹੀ ਨੀ ਉੱਥੇ, ਚੱਡੀ ਹੋਈ ਅੱਬੂ ਕਹਿੰਦੇ ਅੱਲਾ ਵਾਸਤੇ ਵੜਨ ਨੀ ਦਿੰਦੇ, ਨਹੀਂ ਨਹੀਂ ਵੜਨ ਨੀ ਦਿੰਦੇ, ਸੀਮਿੰਟ ਦੀ ਫੈਕਟਰੀ ਦਾਬੜਾ ਉਹਨਾਂ ਨੇ ਦਿੱਤਾ ਸੀ ਜਾਂ ਆਪਣਾ ਦਾਬੜਾ ਸੀ ਫੈਕਟਰੀ ਜਿੱਚ ਵਾਲੇ, ਸੀਮਿੰਟ ਉਹ ਨਹੀਂ ਹਾਂ ਲੱਗਾ ਸੀਮਿੰਟ ਨਾ ਡਾਇਟਾਂ ਦੇ ਨਾਲ ਉਹ ਛੈਣੀ ਨਾਲ ਲਾ ਲਾ ਕੇ ਝਾੜਨਾ ਸੀ, ਝਾੜਨਾ ਉਹਦਾ ਨਾਮ ਵੀ ਸੋਚਿਆ ਸੀ ਮਿਰਜ਼ਾ ਲੀਫ ਆਹੋ, ਅਸੀਂ ਮਿਰਜ਼ਾ ਲੀਫ ਜਾਂ ਮੁਗਲ ਲੀਫ, ਅਸੀਂ ਉਹ ਸੀਮਿੰਟ ਦਾ ਫੈਕਟਰੀ ਦਾ ਯਾਰ ਇਸ ਗੱਲ ਫਿਰ ਘਿਓ ਦੀ ਯਾਨੀ ਕਿ ਫੈਕਟਰੀ, ਅੱਬੂ ਨੇ ਮੈਨੂੰ ਕਿਹਾ ਸੀ ਕਿ ਘਿਓ ਦਾ ਯਾਨੀ ਕਿ ਪਲਾਂਟ ਲਾ ਲੈ, ਲੀਫ ਇਟ ਕੋਈ ਹੋਰ ਬਾਤ, ਘਿਓ ਦੀ ਫੈਕਟਰੀ, ਅੱਛਾ ਪਲਾਂਟ ਲਾ ਲੈ, ਮੈਂ ਨਹੀਂ ਮੰਨਿਆ, ਮੈਂ ਕਿਹਾ ਪਾਸੇ ਰੋਟੀ ਨੂੰ ਘਿਓ ਲਾ ਕੇ ਖਾਂਦੇ ਤੇ ਘਿਓ ਦੀ ਫੈਕਟਰੀ ਪਾ, ਨਹੀਂ ਘਿਓ ਦੀ ਫੈਕਟਰੀ ਇਹਦੇ ਅੱਬੂ ਨੇ ਕਿਹਾ ਸੀ, ਅੱਛਾ ਠੀਕ ਹੈ, ਉਹ ਵੀ ਨਹੀਂ, ਮੈਂ ਬੇਸਿਕ ਫਰੀਦ ਐਕਟਰ, ਇਹਨੇ ਕਿਹਾ ਤੇ ਮੈਨੂੰ ਕਿਹਾ ਜੇ ਤੂੰ ਆਪਣੇ ਇੱਕ ਘਿਓ ਦਾ ਨਾ ਤੇ ਉਹਦੀ ਫੈਕਟਰੀ ਲਾ ਲੈ, ਨਹੀਂ ਇਹਨੇ ਕਿਹਾ ਕਿਉਂ ਲਾਉਣੀ ਘਿਓ, ਹਾਂ ਅੱਛਾ ਫਿਰ ਵੈਰੀ ਬਿਗ ਸਪੋਰਟ ਮਾਈ ਬੈਕ ਮੀ, ਮੇਰੇ ਬੈਕ ਤੇ ਬਹੁਤ ਸਪੋਰਟ ਸੀਗੀ, ਮੈਂ ਕਦਾ ਮਿਲਿਆ, ਮੈਂ ਦੱਸਣਾ ਸੀ ਉਸਤਾਦ ਜੀ, ਮੈਨੂੰ ਅੱਲਾ ਮੈਨੂੰ ਏਦਾਂ ਮਿਲਿਆ ਆ ਕੇ, ਨਹੀਂ ਫਲਕ ਸ਼ੇਰ ਤੇ ਤੂੰ ਤੇ ਨਾਲ ਉਹ ਰਾਈ ਜਿਹੜਾ, ਠੀਕ ਹੈ, ਜਿਹੜੇ ਫੌਤ ਹੋ ਗਏ ਨੇ, ਯਕੀਨ ਕਰੋ ਉਦੋਂ ਉਸਤਾਦ ਜੀ ਜਾਨੀ ਸਾਹਿਬ ਨਹੀਂ ਸੀ ਹੈਗੇ, ਹਾਂ ਸਹੀ ਗੱਲ ਆ, ਮੈਨੂੰ ਉਸਤਾਦ ਜੀ ਨੇ ਨਾ ਭੈਣ ਨੇ ਇੱਕ ਟਰਨ ਦੱਸੀ ਸੀਗੀ, ਤੇ ਜਿਹੜੀ ਆਮ ਬੰਦਾ ਉਹ ਟਰਨ ਕਰ ਹੀ ਨਹੀਂ ਸਕਦਾ, ਮੇਰਾ ਡਰਾਮਾ ਵੇਖਣ ਆਏ ਸੀਗੇ ਤੇ ਆ ਕੇ ਨਾ ਮੁੰਡਿਆਂ ਨੂੰ ਕਹਿਣ ਖਲੋਤੇ ਹੋਏ ਸੀਗੇ ਤੇ ਕਹਿੰਦੇ ਯਾਰ ਮੈਂ ਵੀ ਡਰਾਮਾ ਵੇਖਣਾ, ਉਹ ਕਹਿੰਦੇ ਟਿਕਟ ਹੈਗੀ ਉਹ ਫਲਾਂ, ਮੇਰਾ ਧਿਆਨ ਪਿਆ ਫਲਕ ਸ਼ੇਰ ਨਾਲ ਸੀਗਾ ਗੁਆ, ਮੈਂ ਕਿਹਾ ਯਾਰ ਭੈਣ ਖਲੋਤੇ ਹੋਏ ਨੇ, ਉਹਨੇ ਵੇਖਿਆ ਕਹਿੰਦਾ ਉਹ ਤੇ ਸੁਜਾ ਸਾਹਿਬ ਆ ਉਹ ਪੱਟ ਦੇ ਭੱਟੀ ਵਾਲੇ, ਮੈਂ ਕਿਹਾ ਭੈਣ ਕਿੱਧਰ ਆਏ ਹੋ, ਕਹਿੰਦੇ ਯਾਰ ਡਰਾਮਾ ਵੇਖਣਾ ਸੀ, ਮੈਂ ਇਹਨਾਂ ਨੂੰ ਲੈ ਕੇ ਗਿਆ ਹਾਲ ਦੇ ਵਿੱਚ ਬਿਠਾਇਆ ਪਹਿਲੀ ਲਾਈਨ 'ਚ, ਉੱਥੇ ਇਹਨਾਂ ਨੇ ਡਰਾਮਾ ਵੇਖਿਆ, ਆਹੋ ਉੱਥੇ ਇਹਨਾਂ ਨੇ ਓਪਨ ਥੀਏਟਰ 'ਚ, ਉੱਥੇ ਇਹਨਾਂ ਨੇ ਡਰਾਮਾ ਦੇਖਿਆ, ਤੇ ਫਰੀਦ ਉੱਥੇ ਮੇਰਾ ਐਕਟ ਬੜਾ ਸੋਹਣਾ ਲੱਗਿਆ, ਤੇ ਮੈਂ ਮੇਰਾ ਧਿਆਨ ਇਹ ਨਾਲ ਕਿ ਹੱਸਣ ਡੇ ਨੇ, ਤੇ ਉਦੋਂ ਮੈਂ ਜਦੋਂ ਬਾਹਰ ਆਇਆ ਨਾ ਤੇ ਮੈਨੂੰ ਕਹਿੰਦੇ ਫੈਸਲ ਤੇ ਰਾਣਾ ਫੈਸਲ, ਮੈਂ ਕਿਹਾ ਹਾਂਜੀ ਭੈਣ, ਇਹ ਕਰੈਕਟਰ ਵੇਖ, ਇਹਨਾਂ ਨੇ ਮੈਨੂੰ ਉਹ ਥ੍ਰੀ ਸਟੂਜਿਸ ਵਾਲੇ ਉਹ ਗੰਜਾ ਖਾਏ ਨੇ, ਉਹ ਹੁਣ ਮੈਨੂੰ ਕਹਿੰਦੇ ਤੂੰ ਸਿਰਫ ਆਪਣੇ ਇੱਕ ਐਕਟ 'ਚ ਇਜ਼ਾਫਾ ਕਰ, ਮੈਂ ਕਿਹਾ ਭੈਣ ਕੀ ਇਹ ਇੰਝ ਟੁਰ ਕੇ ਗਏ, ਇੰਝ ਇਹਨਾਂ ਨੇ ਲੱਤ ਉੱਤੇ ਚੁੱਕੀ ਹੈ, ਤੇ ਮੈਂ ਕਹਿੰਦਾ ਫਰੀਦ ਉਹ ਕੋਈ ਬੰਦਾ ਨਹੀਂ ਕਰ ਸਕਦਾ, ਤੇ ਇਹਨਾਂ ਨੇ ਮੈਨੂੰ ਨਾ ਟ੍ਰਿਪਲ ਐਕਟ ਦੱਸਿਆ ਸੀਗਾ ਰਿਐਕਟ ਕਰਨ ਦਾ ਤਰੀਕਾ, ਇੰਜ ਟੋਂ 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 ਐ, ਠੀਕ ਹੈ ਇੱਥੇ ਇੰਜ ਇੰਜ ਇੰਜ, ਉਹ ਟ੍ਰਿਪਲ ਰਿਐਕਟ ਮੈਨੂੰ ਇਹਨਾਂ ਨੇ ਦੱਸਿਆ ਸੀ ਕਿ ਫੈਸਲ ਇਹ ਟ੍ਰਿਪਲ ਹੈ, ਤੇਰੀਆਂ ਅੱਖਾਂ ਚੁੰਗਲਾਂ ਤੂੰ ਇੱਧਰ ਕੀਤਾ, ਫਿਰ ਇੱਥੇ ਹੱਥਾਂ 'ਤੇ ਮਾਰਨਾ, ਫਿਰ ਨੱਕ 'ਤੇ ਮਾਰਨਾ, ਉਹ ਐਕਟ ਕੀਤਾ, ਫਿਰ ਉਸ ਤੋਂ ਬਾਅਦ ਸਭ ਤੋਂ ਪਹਿਲਾ ਪ੍ਰੋਗਰਾਮ ਜਿਹੜਾ ਮੇਰਾ ਉੱਥੇ ਫਿਰ ਬਾਜ਼ਾਰੇ ਬੇਵਕੂਫ ਹੋਇਆ ਸੀ ਭੈਣ ਦੇ ਨਾਲ ਹੀ, ਇਹਨਾਂ ਨੇ ਸਾਨੂੰ ਉੱਥੇ ਟੀ ਵੀ 'ਤੇ ਰਖਾਇਆ, ਫਿਰ ਇੱਥੇ ਆਏ ਫੈਸਲਾਬਾਦ ਦੇ ਵਿੱਚ, ਤੇ ਮੌਲਾਨਾ ਦਾ ਉਸਤਾਦ ਜੀ ਮੈਂ ਪਹਿਲਾ ਰੋਲ ਕੀਤਾ ਸੀ ਤੁਹਾਡੇ ਨਾਲ, ਫਜ਼ਲੁਰ ਰਹਿਮਾਨ ਸਾਹਿਬ, ਮੌਲਾਨਾ ਫਜ਼ਲੁਰ ਰਹਿਮਾਨ ਬਣਿਆ ਸੀ ਪਹਿਲਾ ਐਪੀਸੋਡ ਸੀ, ਪਹਿਲਾ ਡਬਿੰਗ ਉੱਤੇ ਮੈਂ ਕੀਤੀ ਸੀ, ਨਹੀਂ ਉਸਤਾਦ ਜੀ ਮੇਰੇ ਆਪਣਾ, ਨਹੀਂ ਨਹੀਂ ਡਬਿੰਗ ਬਾਅਦ 'ਚ ਮੈਂ ਕੀਤੀ ਸੀ, ਹਾਲੇ ਵੀ ਪਿਆ ਟੀਵੀ ਤੇ ਡਬਿੰਗ ਮੈਂ ਕੀਤੀ, ਚਲੋ ਉਸਤਾਦ ਜੀ ਲਾ ਲੈਣਾ ਤੁਸੀਂ, ਲੋ ਜੀ ਨਾਜ਼ਰੀਨ ਆਪਣਾ ਬਹੁਤ ਖਿਆਲ ਰੱਖਣਾ, ਟਾਈਮ ਬਹੁਤ ਜ਼ਿਆਦਾ ਹੋ ਗਿਆ, ਫਿਰ ਹੋਰ ਵੀ ਮਜ਼ੀਦ ਮੈਂ ਦੱਸਾਂਗਾ ਤੁਹਾਨੂੰ, ਮੈਂ ਵੀ ਦੱਸਾਂਗਾ ਕਿ ਮੈਨੂੰ ਵੀ ਤੁਸੀਂ ਪੁੱਛ ਅਗਲੇ ਪ੍ਰੋਗਰਾਮ 'ਚ, ਮੈਂ ਦੱਸਾਂਗਾ ਕਿ ਜਦੋਂ ਪਹਿਲੀ ਦਫ਼ਾ ਮੈਨੂੰ ਮਿਲੇ ਸੀ ਤੇ ਮੈਂ ਕੀ ਸੋਚਿਆ ਸੀ, ਫਿਰ ਮੈਂ ਇੱਕ ਘੜੀ ਲਈ ਉਸਤਾਦ ਜੀ ਦੀ, ਲਾਡੋ ਦੀ ਘੜੀ ਲਈ, ਸੂਟ ਲਿਆ ਬੋਸਕੀ ਦਾ, ਬਹੁਤ ਦੇਰ ਬਾਅਦ ਪਹਿਲੇ ਮੈਂ ਮਿਲਦਾ ਰਿਹਾ ਕਾਫੀ ਦੇਰ, ਬਹੁਤ ਦੇਰ ਬਾਅਦ ਨਹੀਂ, ਉਹ ਯਾਰ ਪਹਿਲੇ ਲਾਲਾ ਤੂੰ ਫਲਕ ਅਸੀਂ ਤੇਰੇ ਘਰ ਬੈਠੇ ਰਹੇ ਕਿੰਨੇ ਮਹੀਨੇ, ਉਸ ਤੋਂ ਬਾਅਦ ਤੂੰ ਇਸ ਪਾਸੇ ਆਇਆ ਸ਼ਗਿਰਦੀ, ਉਹ ਨਹੀਂ ਉਸਤਾਦ ਜੀ ਸ਼ਗਿਰਦੀ ਉੱਥੇ ਬਾਜ਼ਾਰੇ ਬੇਵਕੂਫ ਦੇ ਵਿੱਚ, ਉਹ ਨਹੀਂ ਉਹ ਬਾਜ਼ਾਰੇ ਬੇਵਕੂ ਘਰ ਆ ਕੇ ਲਾਲੇ ਨੇ ਕਰਾਈ ਹੈ ਤੇਰੇ ਘਰ ਬਹਿ ਕੇ, ਉਹ ਲਾਲੇ ਨੇ ਖਾਮ ਖਾ ਕਰਾਈ, ਜਾ ਕੰਮ ਕਰ, ਲਓ ਜੀ ਨਾਜ਼ਰੀਨ ਮੈਂ ਤੁਹਾਨੂੰ, ਮੈਂ ਨਹੀਂ ਮੰਨਦਾ ਬੋਲ, ਉਹ ਯਾਰ ਅੱਛਾ ਯਾਰ ਅੱਛਾ ਯਾਰ, ਅੱਛਾ ਯਾਰ, ਲਓ ਜੀ ਨਾਜ਼ਰੀਨ ਆਪਣਾ ਬਹੁਤ ਖਿਆਲ ਰੱਖਣਾ, ਇਨਸ਼ਾਅੱਲਾ ਕੱਲ ਫਿਰ ਤੁਹਾਨੂੰ ਮੈਨੂੰ ਤੁਸੀਂ ਜਿੱਦਣ ਪੁੱਛਣਾ ਨਾ, ਚਾਰ ਪੰਜ ਕੰਮ ਤੂੰ ਦੱਸੇ, ਚਾਰ ਪੰਜ ਤੂੰ, ਤਿੰਨ ਚਾਰ ਉਹਨੇ ਤੇ ਬਿਜ਼ਨਸ ਹੀ ਦੱਸੇ ਨਾ, ਤਿੰਨ ਚਾਰ ਇਹਨੇ ਤੁਹਾਡੇ ਸਾਰਿਆਂ ਦੇ ਕੰਮ ਮਿਕਸ ਕਰ ਲਓ ਨਾ, ਜਿੰਨੇ ਮੈਂ ਕੰਮ ਕੀਤੇ ਉਹਨੂੰ ਅੱਧੇ ਵੀ ਨਹੀਂ ਗਏ ਤੁਹਾਡੇ, ਮੈਂ ਜਿੱਦਣ ਆਪਣੇ ਕੰਮ ਦੱਸ ਰਿਹਾ ਪੂਰਾ ਦੋ ਘੰਟੇ ਦਾ ਪ੍ਰੋਗਰਾਮ ਚਾਹੀਦਾ, ਕਿਉਂਕਿ ਉਹ ਹਰ ਕੰਮ 'ਚ ਕੋਈ ਨਾ ਕੋਈ ਨਿਜ਼ਾਮ ਹੈ, ਸ਼ੁਗਲੀਆਤ ਵੀ ਆ, ਤੇ ਉਹਨਾਂ ਕੋਲ ਪੁੱਛ ਲਓ, ਸਾਡੇ ਤੋਂ ਬੋਰ ਤਾਂ ਨਹੀਂ ਹੋਣੇ ਜੇ ਤੁਸੀਂ, ਆਪਾਂ ਜੀ ਦੱਸੋ ਅਗਰ ਤੁਸੀਂ ਚਾਹੁੰਦੇ ਹੋ ਕਿ ਮੈਂ ਤੁਹਾਨੂੰ ਏ ਟੂ ਜ਼ੀ ਦੱਸਾਂ ਕਿ ਮੈਂ ਕਿਹੜਾ ਕਿਹੜਾ ਕੰਮ ਕੀਤਾ ਤੇ ਕਿੱਦਾਂ ਕਿੱਦਾਂ ਕੀ ਕਰਕੇ ਇੱਥੇ ਪਹੁੰਚਿਆ, ਤੇ ਮੈਨੂੰ ਦੱਸਣਾ, ਕਿਉਂਕਿ ਉਹ ਪ੍ਰੋਗਰਾਮ ਫਿਰ ਬਹੁਤ ਲੰਮਾ ਹੋ ਜਾਣਾ, ਮੈਂ ਥੋੜ੍ਹਾ ਜਿਹਾ ਫਿਰ ਦਿਮਾਗ 'ਤੇ ਜ਼ੋਰ ਪਾ ਕੇ ਨਾ ਇੱਕ ਹਿੰਟ ਵੀ ਲਿਖ ਲਵਾਂਗਾ ਜਿਹੜੇ ਮੈਨੂੰ ਯਾਦ ਆਉਣ,
कि मैं हाँ इतने काम किया उस तो बाद वो सारा फिर मैं तुम दसागा अगर तुम सो चाहते हो कि मैं तुम दसा ए टू जी वैसे तो मैं दसदा रहना काफ़ी लेकिन प्रोपर पूरा लिस्ट पूरी कि इतों मैं शुरू होया स्कूलों हट के इतने गया इतों इतने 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 सारा कितों मैं शौक पिया गाने का कितों शौक पिया डबिंग वाल किदा आया मैं कॉमेडी वाल किदा आया ये वो सारा तुम दस विच काम किए करता रहा तो फिर एक पूरा प्रोग्राम चाहिए जे तुम सुनना चाहते हो तो फिर तुम दस दौ मैं तुम सुना दाँगा नहीं बोर कोई नहीं होया दूसरे बोर कोई नहीं होया कोई सवाल भाई पूछना चाहते हो भी एक मिनट पुछो मजेदार उन्होंने जवाब भी दे हाँ ठीक है ना तो अपना बहुत ख्याल रखना इंशाल्लाह ताला ते तुहाडा फिर मुलाकात होएगी दोबारा तो लव यू थैंक यू पाकिस्तान जिंदाबाद।